जस पंजाबी देखते हो सारे दर्शकों को मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच, मैं तुहाडी होस्ट आशमिता। अज मार्च 1 दी तरीक है जो जस पंजाबी लई बहुत ही अहम दिन है। 14 साल पहले ए चैनल ऑन एयर होया सी यूनाइटेड स्टेट्स दे विच, इत्थे ही न्यूयॉर्क दे विच, जिथे सानू ये 14 वरे दी सालगिरह ते बहुत खुशी है साड़ी सारी टीम नू, साड़े सारे सपोर्टर्स दर्शकां करके जिथे आपां इस मुकाम तक पहुँचे हैं। अज इस प्रोग्राम दे विच इस सालगिरह इस खुशी नू आपां नहीं मना रहे। अफसोस दे नाल मैं तुहाडे नाल ये गल शेयर कर रही हाँ कि अज सिख कौम दे इक तारे साढ़े तो सदा जुदा हो गए। मैं गल कर रही हाँ प्रोफेसर निरंजन सिंह टेसी बारे, जिन्हों सारे प्यार दे नाल प्रोफेसर टेसी या प्रिंसिपल टेसी दे नाँ दे नाल जानते होंगे सी। अज सवेरे वो पूरे हो गए, अपने परिवार दे नाल वो सीगे, ते ए प्रोग्राम अज उन्हां दी याद विच आपां डेडिकेट कर रहे हैं। प्रोफेसर टेसी इस चैनल दे जस पंजाबी दे साढ़े सारे टीम मैंबर्स दे मेरे पर्सनल तौर पर एक गाइड, एक मैंटोर, तुसी कह लो एक शाइनिंग लाइट सीगे, जिन्होंने हमेशा सानू राह दिखाया जदों कोई औखी सिचुएशन या कोई कॉन्सैप्ट या कोई एहो जी चीज़ अगे आती सी जिहदे बारे सानू इन्नी समझ नहीं हुंदी सी या समझ नहीं लगती सी किस तरह इस चीज़ तो अगे लंघीए, तो उत्थे प्रोफेसर ते उन्हां दी सुलझे हुए विचार सीगे सानू गाइड करन लई। उन्हां दा एक्सपीरियंस, उन्हां दी तुसी कह लो जो उन्हां दा टाइम रहा, भावें वह जलंधर दे विच जिथे वह पंजाब डिपार्टमेंट खालसा कॉलेज के हैड भी रहे है, ते वक्ख वक्ख उन्होंने इस तरह की पोस्ट्स होल्ड कीतियां एजुकेशन दे विच ते लोकां दे दिलां दे विच। अज मैं प्रोग्राम दे विच तुहानू कुछ कुछ उन्हां दी जो साडे नाल स्पीचेस सीगियां, ऑन एयर अपीयरेंसेस सीगियां, ओदी क्लिप्स दिखावांगी। उन्हां दे फैमिली मैंबर सानू जॉइन करनगे, ते ये प्रोग्राम लाइव है, ते मैं दरख्वास्त करदी हाँ अगर तुसी प्रोफेसर साहब दे नाल किसे तरह भी जुड़े हुए सी, तुसी भी जरूर कॉल करके उन्हां दे बारे कुछ लफ्ज़ कहो इस प्रोग्राम दे विच। सब तो पहले मैं तुहानू एक क्लिप दिखाना चाहती हाँ जो प्रोफेसर साहब दी साढ़े नाल लास्ट पब्लिक अपीयरेंस सीगी, पिछले साल जदों साडा इंडियनैपलिस का टूर होया जस पंजाबी दा, वाइट हाउस टू योर हाउस प्रोग्राम उन्हां दे शहर दे विच रखिया सी, ते उत्थे प्रोफेसर साहब खुद पहुँचे एंड भावें वह खुद बोल नहीं पाए, उन्हां दी सिस्टर कमलजीत जी ने उन्हां दे बिहाफ ते उन्हां दा लिखिया होया मैसेज साडे लई पढ़िया, ते ये तुसी सुन सकते हो प्रोफेसर साहब दे अपने लफ्ज़ साडे लई साडे प्रोग्राम दे विच जो उन्हां दी वन ऑफ द लास्ट पब्लिक अपीयरेंसेस वह भी टीवी ते सीगी। कमल जी मैं रिक्वेस्ट करांगी टेक टीम तुहानू एक माइक फड़ाए ताकि तुसी साडे नाल ए मैसेज जरूर शेयर कर सको। ए मैसेज खास प्रोफेसर टेसी वालों आ रहा है, आई एम सो ग्लैड तुसी साडे नाल ए चीज़ सांझी कर सकते हो। साडे व्यूअर्स दुनिया भर इस मैसेज नू सुनना चाहते हैं, प्लीज़। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਜੀ ਆਇਆ। ਮੈਂ ਵੈਸੇ ਸ਼ਿਕਾਗੋ ਤੋਂ ਆਈ ਹਾਂ, ਅਤੇ ਐਕਚੁਲੀ ਭਾਅ ਜੀ ਦੀ ਥਾਂ 'ਤੇ ਮੈਂ ਤੁਹਾਨੂੰ ਮੈਸੇਜ, ਉਹਨਾਂ ਦਾ ਮੈਸੇਜ ਮੈਂ ਤੁਹਾਨੂੰ ਦੇ ਰਹੀ ਹਾਂ। ਮੇਰੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਵਧਾਈ, ਅਤੇ ਤੁਹਾਡੀ ਦਿਨ ਰਾਤ ਦੁੱਗਣੀ ਚੌਗਣੀ ਤਰੱਕੀ ਹੋਵੇ। ਅਤੇ ਭਾਅ ਜੀ ਨੇ ਲਿਖਿਆ ਆ ਕਿ ਜਸਟ ਪੰਜਾਬੀ ਦੇ ਤਮਾਮ ਦਰਸ਼ਕਾਂ ਨੂੰ ਫਤਿਹ ਅਰਜ ਕਰਦਾ ਹਾਂ, ਜਸਟ ਪੰਜਾਬੀ ਦੀ ਸਮੁੱਚੀ ਟੀਮ ਨੂੰ ਜੀ ਆਇਆਂ ਕਹਿੰਦਾ ਹਾਂ। ਇਸ ਮੌਕੇ 'ਤੇ ਹਾਜ਼ਰ ਸ਼ਾਨਦਾਰ ਅਤੇ ਜਾਨਦਾਰ ਸੰਗਤ ਨੂੰ ਇਸ ਇਕੱਤਰਤਾ ਲਈ ਵਧਾਈ ਦਿੰਦਾ ਹਾਂ। ਦਿਨੋ ਦਿਨ ਪ੍ਰਗਤੀ ਕਰ ਰਹੀ ਅਸ਼ਮਿਤਾ ਨੂੰ ਅਸੀਸ ਦਿੰਦਾ ਹਾਂ। ਬੀਬੀ ਪੈਨੀ ਸੰਧੂ ਨੂੰ ਪੰਜਾਬ ਅਤੇ ਬਾਹਰ ਵਧੀਆ ਵਸੀ ਪੰਜਾਬੀ ਕੌਮ ਲਈ ਸ਼ਾਨਦਾਰ ਪਲੇਟਫਾਰਮ ਸਿਰਜਣ ਲਈ ਵਧਾਈ ਦਿੰਦਾ ਹਾਂ। ਲਖਬੀਰ ਸਿੰਘ ਜੌਹਲ ਅਤੇ ਸਾਥੀਆਂ ਨੂੰ ਇਸ ਬੈਠਕ ਦੇ ਪ੍ਰਬੰਧ ਰਾਹੀਂ ਵਧਾਈ ਦਿੰਦਾ ਹਾਂ।
ਸ਼ਾਲਾ ਇਹੋ ਜਿਹੇ ਇਕੱਠ ਜੁੜਦੇ ਰਹਿਣ। ਨਿਰੰਜਨ ਸਿੰਘ ਢੇਸੀ। ਸੁਣ ਕੇ ਦਿਲ ਨੂੰ ਹੋਰ ਤਰ੍ਹਾਂ ਮਹਿਸੂਸ ਹੋ ਰਿਹਾ, ਬਟ ਇੱਕ ਕਿਸਮ ਦੀ ਖੁਸ਼ੀ ਵੀ ਹੈ ਸਾਨੂੰ ਕਿ ਪ੍ਰੋਫੈਸਰ ਢੇਸੀ ਅਖੀਰ ਤੱਕ ਸਾਡੇ ਨਾਲ ਜੁੜੇ ਰਹੇ, ਕਿਸੇ ਨਾ ਕਿਸੇ ਤਰ੍ਹਾਂ ਸਾਡੇ ਨਾਲ ਉਹਨਾਂ ਦੇ ਲਵਜ਼, ਉਹਨਾਂ ਦੇ ਖਿਆਲ, ਉਹਨਾਂ ਦਾ ਪਿਆਰ ਜੁੜਿਆ ਰਿਹਾ। ਅਤੇ ਉਹਨਾਂ ਦਾ ਇਹ ਜੋ ਪਿਆਰ ਹੈ, ਉਹਨਾਂ ਦੀ ਜੋ ਯਾਦਾਂ ਹਨ, ਉਹ ਸਦਾ ਹੀ ਸਾਡੇ ਨਾਲ ਜੁੜੀਆਂ ਰਹਿਣਗੀ। ਅਤੇ ਹੁਣ ਮੈਂ ਚਾਹੁੰਦੀ ਹਾਂ ਉਹਨਾਂ ਦੇ ਬੇਟੇ ਜਗਰੂਪ ਸਿੰਘ ਸਾਡੇ ਨਾਲ ਜੁੜਨ ਅਤੇ ਕੁਛ ਉਹਨਾਂ ਦੇ ਬਾਰੇ ਸਾਨੂੰ ਕਹਿਣ। ਸਤਿ ਸ਼੍ਰੀ ਅਕਾਲ ਜਗਰੂਪ ਜੀ, ਤੁਸੀਂ ਔਨਅਰ ਹੋ। ਸਤਿ ਸ਼੍ਰੀ ਅਕਾਲ ਜੀ ਜਗਰੂਪ ਜੀ। ਸਭ ਤੋਂ ਪਹਿਲੇ ਸਾਡੇ ਵੱਲੋਂ, ਸਾਡੇ ਸਾਰੇ ਦਰਸ਼ਕਾਂ ਵੱਲੋਂ, ਟੀਮ ਵੱਲੋਂ ਬਹੁਤ ਬਹੁਤ ਕੰਡੋਲੈਂਸਿਸ। ਇਹ ਇੱਕ ਇਹੋ ਜਿਹਾ ਲੋਸ ਸਾਡੀ ਕਮਿਊਨਿਟੀ ਲਈ ਹੈ ਕਿ ਇਟਸ ਇਰਰਿਪਲੇਸੇਬਲ ਤੁਹਾਡੇ ਲਈ। ਇਟਸ, ਮੈਂ ਤਾਂ ਕਹਾਂਗੀ ਸ਼ਬਦ ਵੀ ਨਹੀਂ ਹੈਗੇ। ਤੁਸੀਂ ਕੀ ਕਹਿਣਾ ਚਾਹੋਗੇ ਸਰ? ਅਸ਼ਮਿਤਾ ਜੀ, ਅੱਜ ਇੱਦਾਂ ਮਹਿਸੂਸ ਹੋ ਰਿਹਾ ਜਿੱਦਾਂ ਇੱਕ ਤਰ੍ਹਾਂ ਦੇ ਨਾਲ ਆਪਣਾ ਆਪ ਚਲਾ ਗਿਆ ਹੋਵੇ, ਘਰ ਦੇ ਉੱਤੋਂ ਵੱਡਾ ਸਾਇਆ ਚਲਾ ਗਿਆ ਹੋਵੇ, ਸਾਂਭਣ ਵਾਲਾ ਇੱਕ ਪ੍ਰੋਟੈਕਸ਼ਨ ਸੀ ਉਹ ਚਲੀ ਗਈ ਹੋਵੇ। ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ, ਔਰ ਪਰਿਵਾਰ ਵਾਸਤੇ, ਸਾਡੇ ਲਈ, ਸਾਰਿਆਂ ਲਈ, ਫੈਮਿਲੀ ਵਾਸਤੇ ਬਹੁਤ ਵੱਡਾ ਇਹ ਨਾ ਪੂਰਾ ਹੋਣ ਵਾਲਾ ਘਾਟਾ ਵਾ। ਔਰ ਉਹਨਾਂ ਦੀ ਪ੍ਰੋਟੈਕਸ਼ਨ, ਉਹਨਾਂ ਦਾ ਹੋਣਾ ਸਾਡੇ ਲਈ ਬਹੁਤ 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 ਵੱਡੀ ਗੱਲ ਸੀ। ਔਰ ਉਹਨਾਂ ਨੇ ਹਮੇਸ਼ਾ ਜੋ ਸਮਝਾਇਆ, ਜੋ ਸਿਖਾਇਆ ਜ਼ਿੰਦਗੀ ਦੇ ਵਿੱਚ, ਉਹ ਪਰਿਵਾਰ ਵਾਸਤੇ, ਸਾਡੇ ਵਾਸਤੇ, ਸਾਰਿਆਂ ਵਾਸਤੇ ਚਾਨਣ ਮੁਨਾਰਾ ਸੀਗੇ। ਉਹਨਾਂ ਨੂੰ ਦੇਖ ਦੇਖ ਅਸੀਂ ਚੱਲਦੇ ਸੀ, ਪਰ ਅੱਜ ਉਹ ਲਾਈਟ ਹਾਊਸ ਨਹੀਂ ਹੈ ਸਾਡੇ ਵਿਚਾਲੇ, ਪਰ ਉਹਨਾਂ ਦੀ ਸੋਚ ਹਮੇਸ਼ਾ ਰਹੂਗੀ। ਜੋ ਪੂਰਾ ਕਰਨਾ ਚਾਹੁੰਦੇ ਸੀ ਉਹਨਾਂ ਦੇ ਅਧੂਰੇ ਕੰਮਾਂ ਨੂੰ ਅਸੀਂ ਅਗਾਂਹ ਲੈ ਕੇ ਜਾਵਾਂਗੇ। ਜੀ ਜਗਰੂਪ ਜੀ, ਕੀ ਤੁਸੀਂ ਕਹੋਗੇ ਕਿ ਤੁਹਾਡੇ ਖਿਆਲ ਵਿੱਚ ਪ੍ਰੋਫੈਸਰ ਸਾਹਿਬ ਦੀ ਲੈਗਸੀ ਸੀਗੀ? ਹਾਂਜੀ, ਹੈਲੋ, ਹਾਂਜੀ ਹਾਂਜੀ ਹਾਂਜੀ। ਪ੍ਰੋਫੈਸਰ ਸਾਹਿਬ ਦੀ ਇੱਕ ਆਪਣੀ ਸੋਚ ਸੀ, ਉਹਨਾਂ ਦਾ ਇੱਕ ਡੂੰਘਾ ਚਿੰਤਨ ਸੀ। ਉਹ ਕਦੇ ਵੀ ਪਦਾਰਥ ਦੇ ਪਿੱਛੇ ਨਹੀਂ ਗਏ ਸੀ ਜੀ, ਬਿਲਕੁਲ। ਤੇ ਉਹਨਾਂ ਨੇ ਹਮੇਸ਼ਾ ਸੋਸਾਇਟੀ ਵਾਸਤੇ ਕੰਮ ਕੀਤਾ, ਹਮੇਸ਼ਾ ਕਮਿਊਨਿਟੀ ਵਾਸਤੇ ਕੰਮ ਕੀਤਾ। ਐਜੂਕੇਸ਼ਨ ਦੇ ਵਿੱਚ ਉਹਨਾਂ ਦਾ ਲੰਬਾ ਸਫ਼ਰ ਸੀ। ਸੰਨ 1971-72 ਦੇ ਵਿੱਚ ਉਹ ਸਫ਼ਰ ਸ਼ੁਰੂ ਹੋਇਆ ਬੇਰਿੰਗ ਕਾਲਜ ਬਟਾਲਾ ਤੋਂ ਜੀ। ਹੁੰਦਾ ਹੋਇਆ ਫਿਰ ਉਹ ਲੈਲਪੁਰ ਖਾਲਸਾ ਕਾਲਜ ਦੇ ਵਿੱਚ ਆਏ। 1979 ਦੇ ਵਿੱਚ ਲਗਭਗ ਉਹ HOD ਬਣੇ ਜੀ। ਉਸ ਤੋਂ ਬਾਅਦ ਉਹ 2004 ਤੱਕ ਐਜ਼ ਏ HOD ਹੈਡ ਆਫ ਡਿਪਾਰਟਮੈਂਟ ਪੰਜਾਬੀ ਰਹੇ ਜੀ। ਫਿਰ ਉਸ ਤੋਂ ਬਾਅਦ ਉਹ 2004 ਤੋਂ 2007 ਤੱਕ ਇੱਕ ਲੰਬਾ ਸਫ਼ਰ ਸੀ ਉਹਨਾਂ ਦਾ, ਐਜ਼ ਏ ਡਾਇਰੈਕਟਰ ਗੁਰੂ ਗ੍ਰੰਥ ਸਾਹਿਬ ਸਟੱਡੀ ਸੈਂਟਰ ਦੇ ਤੌਰ 'ਤੇ ਖਾਲਸਾ ਕਾਲਜ ਜਲੰਧਰ ਵਿੱਚ ਜੀ। ਫਿਰ 2007 ਤੋਂ ਲੈ ਕੇ 2009 ਤੱਕ ਉਹ ਆਪਣਾ ਡੀਨ ਰਹੇ ਸਾਇੰਸ ਟੈਕਨੀਕਲ ਕੈਂਪਸ ਮਾਨਾ ਵਾਲਾ ਦੇ। ਅਤੇ 2009 ਦੇ ਵਿੱਚ ਇੱਥੇ ਅਮਰੀਕਾ ਸ਼ਿਫਟ ਕੀਤਾ ਉਹਨਾਂ ਨੇ ਕੁਛ ਪਰਿਵਾਰਕ ਕਾਰਨਾਂ ਕਰਕੇ ਜੀ। ਬਹੁਤ ਮੁਸ਼ਕਿਲ ਲੱਗਦਾ ਵਾ, ਕਿਉਂਕਿ ਕਾਰਨ ਇਹ ਆ ਵੀ ਅੱਜ ਜੋ ਵੀ ਹੋਇਆ, ਜੋ ਇੱਕ ਇੱਦਾਂ ਦੀ ਬਿਮਾਰੀ ਨਾਲ ਲੜਦੇ ਰਹੇ, ਔਰ ਉਹਨਾਂ ਨੇ ਮੈਂ ਕੁਛ ਵੀ ਨਿਸ਼ਬਦ ਆਪਣੇ ਆਪ ਨੂੰ ਫੀਲ ਕਰਦਾ ਹਾਂ ਇਸ ਗੱਲ ਦੇ ਵਿੱਚ ਜੀ। ਜੀ ਜਗਰੂਪ ਜੀ, ਸਾਡੇ ਸਾਰਿਆਂ ਦੀ ਪਿਆਰ ਅਤੇ ਪ੍ਰੇਅਰਸ ਤੁਹਾਡੇ ਨਾਲ, ਤੁਹਾਡੇ ਪਰਿਵਾਰ ਦੇ ਨਾਲ ਹਨ। ਆਪਾਂ ਵੀ ਇੱਕ ਕਿਸਮ ਦੇ ਤੁਹਾਡੇ ਪਰਿਵਾਰ ਦੀ ਤਰ੍ਹਾਂ ਮਹਿਸੂਸ ਕਰਦੇ ਹਾਂ। ਜਸ ਪੰਜਾਬੀ ਦੀ ਸਾਰੀ ਟੀਮ ਪ੍ਰੋਫੈਸਰ ਢੇਸੀ ਨੂੰ ਇੱਕ ਮੈਂਟਰ ਦੀ ਤੌਰ 'ਤੇ ਮੈਂ ਆਪਣੇ ਆਪ ਇੱਦਾਂ ਹੀ ਉਹਨਾਂ ਨੂੰ ਕੰਸਿਡਰ ਕਰਦੀ ਸੀ। ਅਸ਼ਮਿਤਾ ਜੀ, ਨਾ ਪੂਰਾ ਹੋਣ ਵਾਲਾ ਘਾਟਾ ਵਾ ਸਾਡੇ ਲਈ, ਪਰਿਵਾਰ ਲਈ, ਕਮਿਊਨਿਟੀ ਲਈ, ਸਾਰਿਆਂ ਲਈ। ਔਰ ਅੱਜ ਸਵੇਰੇ ਜਦੋਂ 3:39 'ਤੇ ਉਹਨਾਂ ਨੇ ਆਖਰੀ ਸਾਹ ਲਏ, ਸਾਡੇ ਲਈ, ਪਰਿਵਾਰਕ ਮੈਂਬਰਾਂ ਲਈ, ਅਸੀਂ ਉੱਥੇ ਮੌਜੂਦ ਸੀ। ਮੇਰੇ ਸਿਸਟਰ ਹੁਣੇ ਮੌਜੂਦ ਸੀ, ਮੇਰੇ ਭੂਆ ਜੀ ਹੁਣੇ ਮੌਜੂਦ ਸੀ, ਤੇ ਮੇਰੇ ਕਜ਼ਨ ਮੌਜੂਦ ਸੀ। ਅਸੀਂ
ਸਾਡੇ ਲਈ ਜਿਸ ਤਰ੍ਹਾਂ ਸਾਰੀ ਦੁਨੀਆ ਹੀ ਖਤਮ ਹੋ ਗਈ ਹੁੰਦੀ ਹੈ ਉਸ ਵੇਲੇ ਇੱਦਾਂ ਮਹਿਸੂਸ ਹੋ ਰਿਹਾ ਸੀ, ਅੱਜ ਵੀ ਅਸੀਂ ਇਸ ਢੰਗ ਨਾਲ ਹੀ ਔਰ ਵੀ ਆਰ ਯੂਨਾਈਟਿਡ ਵਿਦ ਫੈਮਿਲੀ, ਯੂਨਾਈਟਿਡ ਹੈ ਇਸ ਗੱਲ ਦੇ ਉੱਤੇ, ਅਸੀਂ ਸਾਰੇ ਜਾਣੇ ਇਕੱਠੇ ਹਾਂ ਵੀ ਅਸੀਂ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ। ਜੀ ਬਿਲਕੁਲ ਬਿਲਕੁਲ, ਜਗਰੂਪ ਜੀ ਥੈਂਕ ਯੂ ਸੋ ਮੱਚ, ਤੁਸੀਂ ਇੰਨੇ ਔਖੇ ਸਮੇਂ ਦੇ ਵਿੱਚ ਸਾਡੇ ਨਾਲ ਜੁੜੇ, ਵੀ ਅਪਰੀਸ਼ੀਏਟ ਕਿ ਤੁਸੀਂ ਇਹ ਟਾਈਮ ਕੱਢ ਕੇ ਕੁਛ ਲਵਜ਼ ਸਾਡੇ ਨਾਲ ਸਾਂਝੇ ਕੀਤੇ ਸਾਡੇ ਵਿਊਅਰਸ ਲਈ ਪ੍ਰੋਫੈਸਰ ਟੇਸੀ ਦੀ ਯਾਦ ਦੇ ਵਿੱਚ, ਅਤੇ ਇਹ ਯਾਦ ਸਦਾ ਕਾਇਮ ਇਹ ਰਹੇਗੀ, ਅਤੇ ਵਾਂਸ ਅਗੇਨ ਥੈਂਕ ਯੂ ਸੋ ਮੱਚ ਐਂਡ ਪਲੀਜ਼। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਲਾਈਵ ਪ੍ਰੋਗਰਾਮ ਪ੍ਰੋਫੈਸਰ ਨਿਰੰਜਨ ਸਿੰਘ ਟੇਸੀ ਦੀ ਟ੍ਰਿਬਿਊਟ ਦੇ ਵਿੱਚ, ਦੀ ਯਾਦ ਦੇ ਵਿੱਚ ਆਪਾਂ ਕਰ ਰਹੇ ਹਾਂ। ਤੁਸੀਂ ਵੀ ਕਾਲ ਕਰਕੇ ਆਪਣੀ ਯਾਦਾਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਉਹਨਾਂ ਦੇ ਬਾਰੇ ਕੁਝ ਲਵਜ਼ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ, ਅਤੇ ਅੱਜ ਇਹ ਸਪੈਸ਼ਲ ਪ੍ਰੋਗਰਾਮ ਆਪਾਂ ਟ੍ਰਿਬਿਊਟ ਵਿੱਚ ਕਰ ਰਹੇ ਹਾਂ ਪ੍ਰੋਫੈਸਰ ਨਿਰੰਜਨ ਸਿੰਘ ਟੇਸੀ ਦੀ ਯਾਦ ਦੇ ਵਿੱਚ। ਅੱਜ ਸਵੇਰੇ ਪ੍ਰੋਫੈਸਰ ਟੇਸੀ ਪੂਰੇ ਹੋ ਗਏ, ਸਾਨੂੰ ਛੱਡ ਗਏ, ਲੇਕਿਨ ਉਹਨਾਂ ਦੀ ਯਾਦਾਂ ਕਾਇਮ ਹਨ, ਉਹਨਾਂ ਦੀ ਸਿੱਖਿਆ, ਉਹਨਾਂ ਦੀ ਗਾਈਡੈਂਸ, ਜਿਸ ਤਰ੍ਹਾਂ ਦਾ ਤੁਸੀਂ ਕਹਿ ਲਓ ਉਹ ਫੁੱਟਪ੍ਰਿੰਟ ਇਸ ਕਮਿਊਨਿਟੀ ਲਈ, ਇਸ ਕੌਮ ਲਈ, ਪੰਜਾਬੀਆਂ ਲਈ, ਸਿੱਖਾਂ ਲਈ ਦੁਨੀਆ ਭਰ ਛੱਡ ਗਿਆ ਹੈ, ਉਹਨਾਂ ਲਈ ਸ਼ਬਦ ਨਹੀਂ ਹੈ ਮੇਰੇ ਕੋਲ, ਬਟ ਮੈਂ ਚਾਹੁੰਦੀ ਹਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਕੁਛ ਲਵਜ਼ ਆਪਣੇ ਵੱਲੋਂ ਕਾਲ ਇਨ ਕਰਕੇ ਜ਼ਰੂਰ ਉਹਨਾਂ ਦੇ ਬਾਰੇ ਕਹੋ, ਸਾਡੇ ਨਾਲ ਸਾਂਝੇ ਕਰੋ, ਅਤੇ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਐਸ਼ਮਿਤਾ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਮੈਂ ਸੁਰਿੰਦਰ ਕੌਰ ਬੋਲ ਰਹੀ ਹਾਂ, ਅਤੇ ਨਿਊ ਜਰਸੀ ਤੋਂ ਬੋਲ ਰਹੀ ਹਾਂ। ਸਤਿ ਸ਼੍ਰੀ ਅਕਾਲ, ਅਤੇ ਮੈਂ ਪ੍ਰੋਫੈਸਰ ਢੇਸੀ ਜੀ ਬਾਰੇ ਕੁਛ ਕਹਿਣਾ ਚਾਹੁੰਦੀ ਹਾਂ ਜੀ, ਆਪਣੇ ਮਨ ਦੇ ਵਿਚਾਰ ਜੀ। ਅਤੇ ਅੱਜ ਦਾ ਬਹੁਤ ਹੀ ਦਿਨ ਜਿਹੜਾ ਮਨਹੂਸ ਦਿਨ ਚੜਿਆ, ਅਤੇ ਸਾਨੂੰ ਪਤਾ ਤਾਂ ਸੀ ਵੀ ਉਹ ਕੁਛ ਚਿਰ ਤੋਂ ਬਿਮਾਰ ਚੱਲ ਰਹੇ ਆ, ਪਰ ਅਸੀਂ ਸੁਣਨਾ ਨਹੀਂ ਸੀ ਚਾਹੁੰਦੇ ਇਹੋ ਜਿਹੀ ਖਬਰ ਕਿ ਉਹ ਨਹੀਂ ਰਹੇ ਇਸ ਦੁਨੀਆ 'ਤੇ। ਅਤੇ ਮੇਰਾ ਵੀ ਪਰਸਨਲ ਤੌਰ 'ਤੇ ਉਹਨਾਂ ਨਾਲ ਸੰਬੰਧ ਜਿਹੜਾ ਉਹ ਬਹੁਤ ਪੁਰਾਣੇ ਲੰਮੇ ਸਮੇਂ ਤੋਂ ਆ, ਜਦੋਂ ਉਹ ਪ੍ਰੋਫੈਸਰ ਸੀ ਅਤੇ ਮੈਂ ਸਟੂਡੈਂਟ ਸੀ 1975-72 ਤੋਂ। ਅਤੇ ਮੈਂ ਲੈਲਪੁਰ ਖਾਲਸਾ ਕਾਲਜ ਪੋਲੀਟੀਕਲ ਰੈਸੀਟੇਸ਼ਨ 'ਤੇ ਗਈ ਸੀ, ਅਤੇ ਉਦੋਂ ਜੱਜਮੈਂਟ ਦੇ ਵਿੱਚ ਇਹਨਾਂ ਨੇ ਜਿੱਦਾਂ ਇਹਨਾਂ ਦੇ ਵਿਚਾਰ ਜਿਹੜੇ ਜਿੱਦਾਂ ਦੇ ਸੀ, ਅਤੇ ਉਹ ਇਹ ਕਿਸੇ ਨਾਲ ਵਧੀਕੀ ਨਹੀਂ ਸੀ ਹੋਣ ਦਿੰਦੇ ਵੀ ਇਹ ਜਿਹੜੇ ਆ ਆਪਣੀ ਜਿਹੜੀ ਪਾਰਸ਼ੀਅਲ ਬਿਲਕੁਲ ਹੀ ਜਿਹੜੀ ਹੈ ਜੱਜਮੈਂਟ ਦਿੰਦੇ ਸੀ। ਅਤੇ ਫਿਰ ਇਹਨਾਂ ਨੇ ਪਿੱਛੋਂ ਸਟੇਜ ਤੋਂ ਬੋਲਿਆ ਵੀ ਕਿ ਮੈਂ ਕਿਉਂ ਇਨਾਮ ਦਿੱਤਾ ਜਾਂ ਕਿੱਦਾਂ ਮੈਂ ਜੱਜਮੈਂਟ ਕੀਤੀ, ਤੇ ਮੈਂ ਪੇਂਡੂ ਇਲਾਕੇ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਮੈਂ ਉਤਸ਼ਾਹਿਤ ਕਰਨਾ ਚਾਹੁੰਦਾ। ਉਸ ਤੋਂ ਬਾਅਦ ਇਹਨਾਂ ਦੇ ਨਾਲ ਸਾਡੀ ਸਾਂਝ ਵੱਧਦੀ ਗਈ ਪੋਲੀਟੀਕਲੀ, ਤਾਂ ਮੇਰੇ ਹਸਬੈਂਡ ਨਾਲ ਇਹਨਾਂ ਦੀ ਬਹੁਤ ਚੰਗੀ ਸਟੂਡੈਂਟ ਲਾਈਫ ਤੋਂ ਹੀ ਆ, ਪਰ ਮੇਰੇ ਨਾਲ ਜਿਹੜੀ ਸੋਸ਼ਲ ਜਿਹੜੇ ਆ ਸਾਂਝ, ਇਹਨੇ ਜਿੱਥੇ ਵੀ ਇਹ ਬੈਠਦੇ ਸੀ ਆਪਣਾ ਜਿਹੜਾ ਸਾਂਝ ਦਾ ਘੇਰਾ ਇਹ ਵਧਾ ਲੈਂਦੇ ਸੀ। ਜੀ ਬਿਲਕੁਲ। ਤੇ ਅੱਜ ਜਿਹੜੇ ਈਵਨ ਸਾਡੇ ਘਰ ਜਦੋਂ ਸਾਡੇ ਘਰ ਆਉਂਦੇ ਸੀ, ਸਾਡੇ ਵੱਡੇ, ਮੇਰੇ ਹਸਬੈਂਡ ਵੱਡੇ ਆ ਫੈਮਿਲੀ ਦੇ, ਤੇ ਮੇਰੇ ਪੋਤਰੇ ਸ਼ਾਨਵੀਰ 10 ਸਾਲ ਦੇ ਤੱਕ ਵੀ ਉਹਨਾਂ ਨਾਲ ਜੁੜੇ ਸੀ, ਤੇ ਉਹਨਾਂ ਦੀ ਗੱਲ ਵੀ ਧਿਆਨ ਨਾਲ ਸੁਣਦੇ ਸੀ ਵੀ ਉਹ ਕੀ ਗੱਲ ਕਰਦਾ ਆ। ਤੇ ਉਹ ਇੱਕ ਐਗਜ਼ਾਮਪਲ ਦਿੰਦੇ ਹੁੰਦੇ ਸੀ ਕਿ ਬੱਚਿਆਂ ਕੋਲੋਂ ਵੀ ਲਰਨ ਕਰੀਦਾ। ਮੈਂ ਅੱਜ ਵੇਖਿਆ ਕਿ ਮੈਂ ਸ਼ਾਨਵੀਰ ਕੋਲੋਂ ਇੱਕ ਬੜੀ ਵੱਡੀ ਗੱਲ ਸਿੱਖ ਕੇ ਚੱਲਿਆ। ਉਹ ਗੱਲ ਸੀਗੀ ਵੀ ਉਹ ਬਾਹਰ ਲੈ ਗਿਆ ਸ਼ਾਨਵੀਰ, ਇਹਨਾਂ ਨੂੰ ਸਾਡੇ ਚਿਕਨ ਰੱਖੇ ਸੀਗੇ, ਤੇ ਉਹ ਕਹਿੰਦੇ ਕਿੰਨੇ ਇਹਦੇ ਵਿੱਚ ਚਿਕਨ ਜਿਹੜੇ ਆ ਉਹ ਮੇਲ ਆ ਤੇ ਕਿੰਨੇ ਫੀਮੇਲ ਆ, ਤੇ ਉਹ ਕਹਿੰਦਾ ਵੀ ਇੰਨੇ ਮੇਲ ਆ ਤੇ ਇੰਨੇ ਫੀਮੇਲ ਆ 10 ਸੀਗੇ। ਉਹ ਕਹਿੰਦੇ ਜੇ ਆਪਸ ਚ ਵਿਆਹ ਕਰਾ ਲੈਣਗੇ ਫਿਰ? ਕਹਿੰਦਾ ਨਹੀਂ, ਇਹ ਸਾਰੇ ਭੈਣ ਭਰਾ ਆ। ਤੇ ਕਹਿੰਦੇ ਮੈਂ ਨਾ ਬੜੀ ਵੱਡੀ ਗੱਲ ਇੱਥੋਂ ਸਿੱਖ ਕੇ ਇਹ ਬੱਚੇ ਕੋਲੋਂ ਚੱਲਿਆ ਆ। ਤੇ ਉਹ ਬੱਚਾ ਵੀ ਅੱਜ ਮਹਿਸੂਸ ਕਰ ਰਿਹਾ ਵੀ ਉਹ ਬਾਬਾ ਜੀ ਨਹੀਂ ਰਹੇ, ਮਤਲਬ ਇਹ ਜਿੱਥੇ ਬੈਠਦੇ ਸੀ ਆਪਣਾ ਇੰਨਾ ਸੋਸ਼ਲ ਸਰਕਲ ਬਣਾ ਲੈਂਦੇ ਸੀ, ਇੰਨੀਆਂ ਉਹ ਗੱਲਾਂ ਨਾਲ ਮੋਹਿਤ ਕਰਦੇ ਸੀ। ਫਿਰ ਮੈਨੂੰ ਇੱਕ ਸੁਭਾਗਾ, ਅਸੀਂ ਜਸ ਪੰਜਾਬੀ ਨਾਲ ਹੀ ਉਹਨਾਂ ਨੂੰ ਲੱਭਿਆ ਸੀਗਾ, ਉੱਦਾਂ ਸਾਨੂੰ ਪਤਾ ਨਹੀਂ ਸੀ ਅਮੈਰੀਕਾ 'ਚ ਆ, ਤੇ ਉਹ ਬੋਲ ਰਹੇ ਸੀ ਜਸ ਪੰਜਾਬੀ, ਤੇ ਅਸੀਂ ਫਿਰ ਕਾਲ ਕੀਤੀ ਤੇ ਉਹਨਾਂ ਨਾਲ ਸਾਡਾ ਸੰਪਰਕ ਹੋ ਗਿਆ, ਤੇ ਉਹ ਬੜੇ ਖੁਸ਼ ਹੋਏ। ਉਸ ਤੋਂ ਬਾਅਦ ਮੇਰੀ ਬੁੱਕ ਰਿਲੀਜ਼, ਮੈਨੂੰ ਇੰਨਾ ਵਧੀਆ ਮੌਕਾ ਮਿਲਿਆ ਕਿ ਮੈਂ ਬੁੱਕ ਰਿਲੀਜ਼ ਕਰਨੀ ਸੀ ਆਪਣੀ ਕਹਾਣੀਆਂ ਦੀ,
ਤੇ ਮੈਂ ਅਸੀਂ ਫਿਰ ਉਹਨਾਂ ਨੂੰ ਚੀਫ ਗੈਸਟ ਸੱਦਿਆ ਤੇ ਇੱਥੇ ਜਿਹੜੇ ਸਾਡੇ ਸਰੋਤੇ ਸੀ ਉਹ ਕੀਲੇ ਗਏ। ਉਹਨਾਂ ਨੇ ਕਿਹਾ ਕਿ ਅਸੀਂ ਇੱਦਾਂ ਦੀ ਸਰਲ ਭਾਸ਼ਾ ਵਿੱਚ ਕਦੀ ਲੈਕਚਰ ਸੁਣਿਆ ਹੀ ਨਹੀਂ ਜੀ। ਬਿਲਕੁਲ ਇੰਨਾ ਜ਼ਿਆਦਾ ਉਹਨਾਂ ਨੇ ਸਰਲ ਭਾਸ਼ਾ ਵਿੱਚ ਇੰਨਾ ਸੋਹਣਾ ਜਿਹੜਾ ਉਹ ਜਿਹੜੀਆਂ ਮੇਰੀਆਂ ਕਹਾਣੀਆਂ ਦਾ ਜਿਹੜਾ ਮੁੱਖ ਸੀਗਾ ਵਿਸ਼ਾ ਤੇ ਸਬਜੈਕਟ ਵੀ ਇਹ ਕਹਾਣੀਆਂ ਕਿਹੋ ਕਿਸ ਵਿਸ਼ੇ ਤੇ ਲਿਖੀਆਂ ਗਈਆਂ ਆ ਤੇ ਕਿੱਦਾਂ ਦੀਆਂ ਕਹਾਣੀਆਂ ਆ ਉਹਨਾਂ ਦੇ ਇੰਨੀ ਇੰਨਾ ਵਧੀਆ ਪਕੜ ਦੇ ਨਾਲ ਉਹ ਬੋਲੇ ਤੇ ਉਹ ਸਾਰੇ ਕਹਿਣ ਵੀ ਅਸੀਂ ਪਹਿਲਾ ਪ੍ਰੋਗਰਾਮ ਇੱਦਾਂ ਦਾ ਸੁਣਿਆ ਤੇ ਇਹਨਾਂ ਦੇ ਤੋਂ। ਥੈਂਕ ਯੂ ਸੋ ਮਚ ਸੁਰਿੰਦਰ ਜੀ, ਤੁਸੀਂ ਇੰਨੀ ਵਧੀਆ ਆਪਣੀ ਯਾਦਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਆਪਣਾ ਐਕਸਪੀਰੀਅੰਸ ਸਾਡੇ ਨਾਲ ਸਾਂਝਾ ਕੀਤਾ। ਮੈਂ ਕਾਲਰਸ ਨੂੰ ਦਰਖਾਸਤ ਕਰਦੀ ਹਾਂ, ਖੂਬ ਸਾਰੇ ਤੁਹਾਡੇ ਵਿਚਾਰ ਹਨ ਅਤੇ ਆਪਣੀ ਕਮੈਂਟਸ ਬਰੀਫ ਰੱਖਿਓ ਪਲੀਜ਼, ਮੈਂ ਸਾਰੇ ਨਾਲ ਤੋਂ ਸੁਣਨਾ ਚਾਹੁੰਦੀ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਅਸ਼ਮਿਤਾ ਜੀ, ਡਾਕਟਰ ਬਾਜਵਾ ਫਰਾਮ ਸ਼ਿਕਾਗੋ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ, ਤੁਸੀਂ ਕੀ ਕਹਿਣਾ ਚਾਹੋਗੇ? ਹਾਂ ਮੈਂ ਇਹ ਕਹਿਣਾ ਚਾਹੁੰਦਾ ਜੀ, ਮੈਂ ਇਹਨਾਂ ਨੂੰ ਕੋਈ ਪਿਛਲੇ 20 ਸਾਲ ਤੋਂ ਜਾਣਦਾ ਸੀ ਜੀ। ਸ਼ਿਕਾਗੋ ਚ ਇਹਨਾਂ ਦੇ ਰਿਲੇਟਿਵ ਹੈ, ਜਿਹੜੀ ਇਹਨਾਂ ਦੀ ਸਿਸਟਰ ਹੈ ਉਹ ਇੱਥੇ ਰਹਿੰਦੀ ਹੈ, ਕਮਲਜੀਤ ਜੀ। ਹਾਂਜੀ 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 ਕਮਲਜੀਤ, ਔਰ ਉਹ ਪਹਿਲਾਂ ਤਾਂ ਯਾਰੀ ਦੋਸਤੀ ਸੀ, ਫਿਰ ਉਹ ਸਾਡੀ ਰਿਸ਼ਤੇਦਾਰੀ ਚ ਬਦਲ ਗਈ, ਔਰ ਟੇਸੀ ਸਾਹਿਬ ਦੀ ਜਿਹੜੀ ਭਣੇਵੀ ਤੇ ਮੇਰੀ ਡਾਕਟਰ ਇੱਕੇ ਘਰ ਚ ਵਿਆਹੇ। ਅੱਛਾ ਜੀ, ਵਾਹ। ਹਾਂ ਚਲੋ, ਉਹ ਤੇ ਇੱਕ ਪਾਸੇ ਦੀ ਗੱਲ ਰਹਿ ਗਈ। ਮੈਂ ਇਹਨਾਂ ਦੀ ਬਾਬਤ ਜਿੰਨਾ ਵੀ ਅਸੀਂ ਕਹਿ ਲਈਏ ਉਹ ਅਸੀਂ ਇਹਨਾਂ ਦੀ ਸ਼ਖਸੀਅਤ ਨੂੰ ਬਿਆਨ ਨਹੀਂ ਕਰ ਸਕਦੇ। ਬਿਲਕੁਲ ਆਲਮੋਸਟ ਮੇਰੀ ਏਜ ਦੇ ਸੀ, ਔਰ ਇਹਨਾਂ ਦੀ ਸੁਲਝੀ ਸੋਚ, ਬੁਲੰਦ ਆਵਾਜ਼ ਔਰ ਜ਼ਿੰਦਾ ਦਿਲ, ਔਰ ਕਦੀ ਉਹ ਇੱਕ ਮੈਨੂੰ ਇੰਨੀ ਬਾਣੀ ਨਹੀਂ ਆਉਂਦੀ, ਪਰ ਉਹ ਐਵੇਂ ਹੈ ਨਾ ਜੀ, ਕੋਈ ਦੁੱਖ ਵਿੱਚ ਦੁੱਖ ਨਹੀਂ ਮੰਨਦਾ, ਇਹ ਉਹ ਇਨਸਾਨ ਸੀਗੇ ਜੀ। ਜਿੰਨਾ ਵੀ ਦੁੱਖ ਹੋਵੇ ਇਹਨਾਂ ਨੂੰ, ਇਹਨਾਂ ਦੇ ਮੂੰਹ ਤੋਂ ਝਲਕ ਨਹੀਂ ਆਏਗੀ। ਬਿਲਕੁਲ, ਔਰ ਇਸ ਤੋਂ ਅੱਗੇ ਪ੍ਰੋਫੈਸਰ ਸਾਹਿਬ ਦੀ ਜਿਹੜੀ, ਮੈਂ ਤੇ ਇਹਨਾਂ ਕਹਿਣਾ, ਲੋਕ ਤਾਂ ਪਹਿਲਾਂ ਕਹਿੰਦੇ ਸੀ ਐਨਸਾਈਕਲੋਪੀਡੀਆ, ਉਹ ਪੁਰਾਣੀ ਗੱਲ ਹੈ, ਇਹ ਤਾਂ ਚੱਲਦੇ ਫਿਰਦੇ ਗੂਗਲ ਸੀਗੇ, ਇੱਕ ਇਤਿਹਾਸ ਦੇ ਗੂਗਲ ਸੀਗੇ। ਬਿਲਕੁਲ ਪ੍ਰੋਫੈਸਰ ਸਾਹਿਬ, ਮੈਂ ਥੋੜਾ ਭਾਵਕ ਹੋ ਰਿਹਾ, ਪਰ ਇਹ ਬੜਾ ਵੱਡਾ ਘੱਟ ਹੈ। ਬਿਲਕੁਲ ਬਿਲਕੁਲ, ਥੈਂਕ ਯੂ ਸੋ ਮਚ ਡਾਕਟਰ ਬਾਜਵਾ। ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਤੁਹਾਨੂੰ ਸੁਣ ਕੇ ਸਾਨੂੰ ਵੀ ਇਮੋਸ਼ਨਲ ਫੀਲ ਹੋ ਰਿਹਾ ਹੈ। ਇੱਥੇ ਸਾਨੂੰ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ। ਕਾਲਰਸ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਤੁਹਾਡੀ ਹਰੇਕ ਦੀ ਕਾਲ ਅੱਜ ਜ਼ਰੂਰ ਲਵਾਂਗੇ, ਬਿਕਾਜ਼ ਮੈਂ ਸਾਰਿਆਂ ਤੋਂ ਸੁਣਨਾ ਚਾਹੁੰਦੀ ਹਾਂ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰੋਫੈਸਰ ਸਾਹਿਬ ਦੀ ਯਾਦ ਦੇ ਵਿੱਚ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰੀ ਫਿਰ ਸਵਾਗਤ। ਪ੍ਰੋਫੈਸਰ ਨਿਰੰਜਨ ਸਿੰਘ ਟੇਸੀ ਜੀ ਦੀ ਯਾਦ ਵਿੱਚ ਇਹ ਪ੍ਰੋਗਰਾਮ ਟ੍ਰਿਬਿਊਟ ਰੱਖੀ ਹੋਈ ਹੈ, ਕਰ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੇ ਬਾਰੇ ਆਪਣੀ ਸਾਂਝੀ ਕਰ ਰਹੇ ਹਾਂ, ਜੋ ਵੀ ਸਾਡੇ ਪਿਆਰ ਦੇ ਨਾਲ ਉਹਨਾਂ ਦੇ ਖਿਆਲ, ਸਾਡੇ ਐਕਸਪੀਰੀਅੰਸਿਸ ਜੁੜੇ ਹੋਏ ਸੀ। ਕਾਲਰਸ ਬਹੁਤ ਜ਼ਿਆਦਾ ਜੁੜੇ ਹੋਏ ਆ ਸਾਡੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਹੋ? ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੈਂ ਰੇਸ਼ਮ ਸਿੰਘ ਬੋਲਦਾ ਨਿਊਯਾਰਕ ਤੋਂ। ਸਤਿ ਸ਼੍ਰੀ ਅਕਾਲ ਜੀ, ਦੱਸੋ ਤੁਸੀਂ ਕੀ ਕਹਿਣਾ ਚਾਹੋਗੇ ਪ੍ਰੋਫੈਸਰ ਸਾਹਿਬ ਦੀ ਯਾਦ ਦੇ ਵਿੱਚ? ਢੇਸੀ ਸਾਹਿਬ, ਮਤਲਬ ਇਸ ਵੇਲੇ ਸੰਸਾਰ ਦੇ ਰੁਖਸਤ ਹੋ ਗਏ, ਜਸ ਪੰਜਾਬੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪਰਿਵਾਰ ਆ, ਇਹਦੇ ਵਿੱਚ ਚਲੇ ਜਾਣਾ ਹਰ ਇੱਕ ਮੈਂਬਰ ਦੇ ਦੂਸਰੇ ਮੈਂਬਰ ਲਈ ਇੱਕ ਇੱਕ ਥਾਂ ਖਾਲੀ ਹੋ ਜਾਂਦਾ। ਢੇਸੀ ਸਾਹਿਬ ਇੱਕ ਇਹੋ ਜਿਹੇ ਜਸ ਪੰਜਾਬੀ ਦੇ ਪਰਿਵਾਰ ਦੇ ਵਿੱਚ ਸੰਘਣਾ ਦਰਖਤ ਸੀ, ਜਿਹਦੀ ਸ਼ਾਂਤ ਕੀ ਹਰ ਪੰਜਾਬ ਦੇ ਜਸ ਪੰਜਾਬੀ ਦੇ ਸਰੋਤਿਆਂ ਨੇ ਮਾਣੀ ਆ, ਭਾਵੇਂ ਸਾਡਾ ਉਹਦੇ ਨਾਲ ਕੋਈ ਪਰਿਵਾਰਕ ਸਾਂਝ ਤਾਂ ਨਹੀਂ ਸੀ, ਪਰ ਹਰ ਪੰਜਾਬ, ਹਰ ਜਸ ਪੰਜਾਬੀ ਦਾ ਮੈਂਬਰ ਉਹਦੇ ਨਾਲ ਜੋੜਿਆ ਹੋਇਆ ਸੀ, ਤੇ ਢੇਸੀ ਸਾਹਿਬ ਦੇ ਜਾਣ ਦਾ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਤੇ ਮੈਂ ਇੰਨਾ ਕਹਿਣਾ ਚਾਹੁੰਦਾ ਤੇ ਤੁਹਾਡਾ ਪ੍ਰੋਗਰਾਮ ਲਿਆਉਣ ਲਈ ਬਹੁਤ ਬਹੁਤ ਧੰਨਵਾਦ। ਥੈਂਕ ਯੂ ਸੋ ਮਚ, ਇੰਨੇ ਪਿਆਰੇ ਸ਼ਬਦ ਤੁਸੀਂ ਇਸ ਪਰਿਵਾਰ ਬਾਰੇ ਤੇ ਪ੍ਰੋਫੈਸਰ ਸਾਹਿਬ ਬਾਰੇ ਸਾਂਝੇ ਕੀਤੇ, ਥੈਂਕ ਯੂ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਕੁਮਾਰ ਬੋਲ ਰਿਹਾ। ਸਤਿ ਸ਼੍ਰੀ ਅਕਾਲ ਰਾਜਕੁਮਾਰ ਜੀ, ਦੱਸੋ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਢੇਸੀ ਸਾਹਿਬ ਕੋਲ ਤੋਂ ਮੈਂ ਪੜ੍ਹਿਆ ਜੀ, ਖਾਲਸਾ ਕਾਲਜ। ਅੱਛਾ ਜੀ, ਵਾਹ, ਬਹੁਤ ਦੁੱਖ ਹੋਇਆ ਮੈਨੂੰ। ਤੇ ਮੇਰੇ ਪਿਤਾ ਜੀ ਤੇ ਇਹਨਾਂ ਦੇ ਪਿਤਾ ਜੀ ਹਜ਼ਾਰਾ ਸਿੰਘ ਜੀ, ਸਰਦਾਰ ਹਜ਼ਾਰਾ ਸਿੰਘ ਜੀ, ਬਹੁਤ ਦੋਸਤ ਸਨ ਜੀ ਸਾਡੇ, ਇਹਨਾਂ ਦੇ ਪਰਿਵਾਰਕ ਸਾਂਝ ਸੀ ਮੇਰੇ ਪਰਿਵਾਰ ਦੇ ਨਾਲ।
ਸੌਰੀ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਬਿਲਕੁਲ ਕੋਈ ਬਹੁਤ ਦੁੱਖ ਹੋ ਰਿਹਾ ਅੱਜ ਜੀ ਸਾਨੂੰ ਮੈਂ ਤਾਂ ਸਿਰ ਤੋਂ ਸਾਇਆ ਨਹੀਂ ਉੱਠੀ ਹੋਵੇ ਜੀ ਥੈਂਕ ਯੂ ਰਾਜਕੁਮਾਰ ਜੀ ਤੁਸੀਂ ਅੱਛਾ ਜੀ ਬੜੀ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਤਾਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਅਸ਼ਮੀਤਾ ਜੀ ਮੈਂ ਹਰਦੇਵ ਸਿੰਘ ਬੋਲ ਰਿਹਾ ਨਿਊਯਾਰਕ ਤੋਂ ਸਤਿ ਸ਼੍ਰੀ ਅਕਾਲ ਦੱਸੋ ਜੀ ਸਤਿ ਸ਼੍ਰੀ ਅਕਾਲ ਹਾਂਜੀ ਪ੍ਰੋਫੈਸਰ ਨਿਰੰਜਨ ਸਿੰਘ ਢੇਸੀ ਹੁਣਾਂ ਬਾਰੇ ਸੁਣ ਕੇ ਬਹੁਤ ਦੁੱਖ ਹੋਇਆ ਮੈਂ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੇ ਇਸ ਦੁੱਖ ਵਿੱਚ ਸ਼ਰੀਕ ਹੁੰਦਾ ਅਤੇ ਇਹ ਜਿਹੜਾ ਉਹਨਾਂ ਦੇ ਜਾਣ ਦਾ ਘਾਟਾ ਸਿਰਫ ਉਹਨਾਂ ਦੇ ਪਰਿਵਾਰ ਨੂੰ ਜਾਂ ਜਸ ਪੰਜਾਬੀ ਨੂੰ ਨਹੀਂ ਪਿਆ ਸਗੋਂ ਪੰਜਾਬ ਅਤੇ ਪੰਜਾਬੀਅਤ ਨੂੰ ਉਹਨਾਂ ਦੇ ਜਾਣ ਦਾ ਘਾਟਾ ਪਿਆ ਹੈ ਬਿਲਕੁਲ ਬਿਲਕੁਲ ਹਾਂ ਬਹੁਤ ਮੈਂ ਉਹਨਾਂ ਦਾ ਸਰੋਤਾ ਸੀਗਾ ਉਹ ਜਦੋਂ ਵੀ ਟੀਵੀ 'ਤੇ ਆਉਂਦੇ ਹੁੰਦੇ ਸੀਗੇ ਕਿਸੇ ਇੰਟਰਵਿਊ ਲਈ ਹਰਵਿੰਦਰ ਰਿਆੜ ਬੁਲਾਉਂਦਾ ਰਿਹਾ ਜਾਂ ਤੁਸੀਂ ਬੁਲਾਉਂਦੇ ਰਹੇ ਹੋ ਮੈਂ ਉਹਨਾਂ ਦੀਆਂ ਇੰਟਰਵਿਊ ਸੁਣਦਾ ਰਿਹਾ ਅਤੇ ਉਹ ਤੋਂ ਹੀ ਮੇਰੇ ਮਨ 'ਤੇ ਉਹਨਾਂ ਦਾ ਬਹੁਤ ਪ੍ਰਭਾਵ ਸੀਗਾ ਉਹਨਾਂ ਦੀ ਵਿਧਵਤਾ ਦਾ ਬਹੁਤ ਪ੍ਰਭਾਵ ਸੀ ਖਾਸ ਕਰਕੇ ਅਤੇ ਬਹੁਤ ਦੁੱਖ ਦੀ ਘੜੀ ਆ ਦੇਖੋ ਇਹ ਮੈਂ ਉਹਨਾਂ ਦੇ ਪਰਿਵਾਰ ਦੇ ਦੁੱਖ ਵਿੱਚ ਸ਼ਰੀਕ ਹੁੰਦਿਆਂ ਇਹ ਕਹਾਂਗਾ ਮੈਂ ਸੁਣਿਆ ਉਹਨਾਂ ਦੇ ਬੇਟੇ ਜਗਰੂਪ ਸਿੰਘ ਨੂੰ ਤੁਸੀਂ ਗੱਲ ਕੀਤੀ ਆ ਬਹੁਤ ਹੀ ਭਾਵੁਕ ਹੋਏ ਹੋਏ ਸਨ ਪਰ ਕੀ ਕੀਤਾ ਜਾਏ ਇਹ ਸਰੀਰ ਜਿਹੜਾ ਹੈ ਨਾਸ਼ਮਾਨ ਹੈ ਹਾਂਜੀ ਅਤੇ ਉਹ ਅੱਜ ਇਸ ਸੰਸਾਰ ਨੂੰ ਫਾਨੀ ਸੰਸਾਰ ਨੂੰ ਅਲਵਿਦਾ ਕਰ ਗਏ ਨੇ ਪਰ ਉਹਨਾਂ ਦੀਆਂ ਯਾਦਾਂ ਉਹਨਾਂ ਦੀ ਲੈਗੇਸੀ ਜਿਹੜੀ ਆ ਉਹ ਹਮੇਸ਼ਾ ਉਸ ਪਰਿਵਾਰ ਦੇ ਨਾਲ ਰਹੇਗੀ ਅਤੇ ਜੋ ਕੁਝ ਉਹ ਦੇ ਕੇ ਗਏ ਨੇ ਉਹ ਹਮੇਸ਼ਾ ਹੀ ਉਹ ਹਵਾ ਵਿੱਚ ਉਹਦੀਆਂ ਯਾਦਾਂ ਜਿਹੜੀਆਂ ਨੇ ਪਰਿਵਾਰ ਦੇ ਹਮੇਸ਼ਾ ਮਨੋਰੰਜੀਆਂ ਰਹਿਣਗੀਆਂ ਮੈਂ ਇੱਕ ਵਾਰੀ ਫਿਰ ਇਹ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਥੈਂਕ ਯੂ ਸੋ ਮੱਚ ਬੰਦੇਸ਼ਾ ਜੀ ਤੁਹਾਡੀ ਕਾਲ ਲਈ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਹੋ ਜੀ ਮੈਂ ਸਵਰਨ ਸਿੰਘ ਸਲੈਚ ਬੋਲ ਰਿਹਾ ਸਤਿ ਸ਼੍ਰੀ ਅਕਾਲ ਜੀ ਦੱਸੋ ਨਿਊਯਾਰਕ ਤੋਂ ਜੀ ਮੈਂ ਪ੍ਰੋਫੈਸਰ ਢੇਸੀ ਦਾ ਸਟੂਡੈਂਟ ਰਿਹਾ 78 ਚ ਅੱਛਾ ਜੀ ਤੇ ਉਹਨਾਂ ਬਾਰੇ ਸੁਣ ਕੇ ਬਹੁਤ ਦੁੱਖ ਹੋਇਆ ਮੈਂ ਆਪਣੇ ਸਾਰਿਆਂ ਵੱਲੋਂ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨਾ ਚਾਹੁੰਦਾ ਅਸੀਂ ਇੱਥੇ 3 ਸਾਲ ਪਹਿਲਾਂ ਇੱਕ ਪ੍ਰੋਗਰਾਮ ਕਰਵਾਇਆ ਸੀ ਸ਼ਹੀਦਾਂ ਬਾਰੇ ਕੂਕਾ ਲਹਿਰ ਅਕਾਲੀ ਲਹਿਰ ਬੱਬਰ ਲਹਿਰਾਂ ਦੇ ਅਸੀਂ ਸਾਰੇ ਹੀ ਆਜ਼ਾਦੀ ਘੁਲਾਟੀਆਂ ਲਈ ਅੱਜ ਇੱਕ ਪ੍ਰੋਗਰਾਮ ਕਰਾਉਂਦੇ ਹਾਂ 3 ਸਾਲ ਪਹਿਲਾਂ ਇਹਨਾਂ ਨੇ ਇੱਥੇ ਦਰਸ਼ਨ ਦਿੱਤੇ ਸੀ ਪ੍ਰੋਗਰਾਮ ਤੇ ਤਾਂ ਮੈਂ ਉਹਨਾਂ ਨਾਲ ਆਪਣੀਆਂ ਪੁਰਾਣੀਆਂ ਯਾਦਾਂ ਸਾਂਝੀਆਂ ਕੀਤੀਆਂ ਤੇ ਬੜੇ ਖੁਸ਼ ਹੋਏ ਅਸੀਂ ਨੰਬਰ ਸ਼ੇਅਰ ਕੀਤੇ ਬਹੁਤ ਹੀ ਵਧੀਆ ਸ਼ਖਸੀਅਤ ਸੀ ਤੇ ਮੈਂ ਉਹਨਾਂ ਨੂੰ ਆਪਣੀ ਸਾਰੀ ਨਾਮਧਾਰੀ ਸੰਗਤ ਵੱਲੋਂ ਤੇ ਇੰਡੋ ਅਮੈਰੀਕਨ ਹੈਰੀਟੇਜ ਸਾਡੀ ਇੱਕ ਸੰਸਥਾ ਆ ਉਹਨਾਂ ਵੱਲੋਂ ਇਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਾ ਅਸੀਂ ਇਹਨਾਂ ਨੂੰ ਕਦੀ ਵੀ ਜ਼ਿੰਦਗੀ 'ਚ ਭੁੱਲ ਨਹੀਂ ਸਕਦੇ ਥੈਂਕ ਯੂ ਸੋ ਮੱਚ ਤੁਹਾਡੀ ਕਾਲ ਲਈ ਤੁਸੀਂ ਆਪਣੀ ਯਾਦਾਂ ਸਾਡੇ ਨਾਲ ਸਾਂਝੀਆਂ ਕੀਤੀ ਕਿੰਨੇ ਸਟੂਡੈਂਟਸ ਪ੍ਰੋਫੈਸਰ ਸਾਹਿਬ ਦੇ ਕਿੱਥੇ ਕਿੱਥੇ ਪਹੁੰਚੇ ਹੋਏ ਹੈ ਅਤੇ ਅੱਜ ਸਾਡੇ ਨਾਲ ਜੁੜ ਰਹੇ ਹੈ ਦਿਲ ਨੂੰ ਖੁਸ਼ੀ ਵੀ ਹੋ ਰਹੀ ਹੈ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਔਨ ਏਅਰ ਹੋ ਕੌਣ ਬੋਲ ਰਹੇ ਹੋ ਦਵਿੰਦਰ ਗੁਰਾਇਆ ਬੋਲਦੀ ਹਾਂ ਸੁਨੀਤਾ ਜੀ ਸਤਿ ਸ਼੍ਰੀ ਅਕਾਲ ਦਵਿੰਦਰ ਜੀ ਪ੍ਰੋਗਰਾਮ ਦੇ ਵਿੱਚ ਸਵਾਗਤ ਤੁਸੀਂ ਕੀ ਕਹਿਣਾ ਚਾਹੋਗੇ ਪ੍ਰੋਫੈਸਰ ਸਾਹਿਬ ਦੀ ਯਾਦ ਦੇ ਵਿੱਚ ਬਹੁਤ ਸੁਨੀਤਾ ਜੀ ਸ਼ਾਕ ਲੱਗਿਆ ਮੈਨੂੰ ਤਾਂ ਇੰਨਾ ਸ਼ਾਕ ਲੱਗਿਆ ਸੁਣ ਕੇ ਮੈਨੂੰ ਪਤਾ ਸੀ ਉਹ ਸਿੱਖ ਰਹਿ ਰਹੇ ਸੀ ਮੇਰੀ ਗੱਲ ਹੁੰਦੀ ਸੀ ਕਦੀ ਕਦੀ ਥੋੜੇ ਟਾਈਮ ਤੋਂ ਬੋਲ ਨਹੀਂ ਸੀ ਪਾ ਰਹੇ ਤੇ ਮੈਂ ਦੱਸ ਨਹੀਂ ਸਕਦੀ ਜਿੰਨਾ ਉਹ ਅੰਦਰੋਂ ਜੁੜੇ ਹੋਏ ਸੀ ਨਾ ਉਹਨਾਂ ਦੀ ਸ਼ਖਸੀਅਤ ਜਿੰਨੀ ਜੁੜੀ ਹੋਈ ਸੀ ਨਾ ਅੰਦਰੋਂ ਉਹ ਬਿਆਨ ਨਹੀਂ ਹੋ ਸਕਦੀ ਮੈਂ ਉਹਨਾਂ ਵਾਸਤੇ ਇੱਕ ਲਿਖਿਆ ਹੁਣੇ ਹੁਣੇ ਮੈਂ ਬੋਲਾਂਗੀ ਪਲੀਜ਼ ਅੱਜ ਪੰਜਾਬੀ ਦਾ ਬੋੜ ਮੋਇਆ ਏ ਅੱਜ ਪੰਜਾਬੀ ਦਾ ਬੋੜ ਮੋਇਆ ਏ ਸਾਹਿਤ ਦਾ ਵਿਹੜਾ ਸ਼ਾਂਤੋਂ ਖਾਲੀ ਹੋਇਆ ਏ ਪ੍ਰੋਫੈਸਰ ਢੇਸੀ ਸਾਹਿਬ ਜੋ ਉਹ ਤੁਰੇ ਫਿਰਦੇ ਪੰਜਾਬੀ ਦੇ ਥੰਮ ਸਨ ਉਹਨਾਂ ਦਾ ਪਿਆਰ ਸਲੀਕਾ ਤੇ ਰੂਹਾਨੀ ਸ਼ਖਸੀਅਤ ਨੂੰ ਹਰ ਕਿਸੇ ਨੂੰ ਆਪਣਾ ਬਣਾ ਲੈਂਦੇ ਸੀ
ਉਹਨਾਂ ਨੂੰ ਜਦੋਂ ਮਿਲੇ ਮੈਨੂੰ ਇੱਕ ਵਾਰ ਮੇਰਾ ਪੇਪਰ 'ਚ ਆਇਆ ਪੰਜਾਬ ਟਾਈਮ 'ਚ ਕੋਈ ਸਟੋਰੀ ਆਈ ਅਤੇ ਮੈਨੂੰ ਪੁੱਛਦੇ ਆ ਵੀ ਤੂੰ ਕਿੱਥੋਂ ਦੀ ਹੈ ਅਤੇ ਮੈਂ ਦੱਸਿਆ। ਫਿਰ ਉਹਨਾਂ ਮੇਰੇ ਬ੍ਰਦਰ ਦਾ ਨਾਂ ਲਿਆ, ਕਹਿੰਦੇ ਉਸੇ ਜ਼ਿਲ੍ਹੇ ਦਾ ਡਾਕਟਰ ਨਿਰਮਲ ਆਜ਼ਾਦ ਸੀ। ਮੈਂ ਕਿਹਾ ਜੀ ਮੈਂ ਉਹਨਾਂ ਦੀ ਭੈਣ ਆ। ਅਤੇ ਫਿਰ ਮੈਨੂੰ ਕਹਿੰਦੇ ਫਿਰ ਤੂੰ ਅੱਜ ਤੋਂ ਬਾਅਦ ਮੇਰੀ ਭੈਣ। ਵਾਹ, ਬਿਲਕੁਲ ਇੱਦਾਂ ਦਾ ਹੀ ਸੁਭਾਅ ਸੀਗਾ ਉਹਨਾਂ ਦਾ। ਇਹਨਾਂ ਦਾ ਇਹ ਮੈਂ ਬਹੁਤ 3-4 ਵਾਰੀ ਮਿਲੀ ਹਾਂ, ਪਰ ਮੈਨੂੰ ਇਹ ਲੱਗਦਾ ਸੀ ਕਿ ਵਾਕਿਆ ਹੀ ਮੈਂ ਉਹਨਾਂ ਦੀ ਭੈਣ ਆ। ਜਦੋਂ ਮਿਲਦੇ ਸਿਰ ਤੇ ਪਿਆਰ ਦਿੰਦੇ ਤੇ ਕਹਿੰਦੇ ਤੂੰ ਤੂੰ ਚੰਗਾ ਲਿਖਦੀ ਹੈ, ਮੈਂ ਤੈਨੂੰ ਅਪਡੇਟ ਕਰਨਾ ਚਾਹੁੰਦਾ, ਡਾਕਟਰ ਆਜ਼ਾਦ ਹੁੰਦੇ ਤੈਨੂੰ ਕਿੱਥੋਂ ਤੱਕ ਲੈ ਕੇ ਜਾਂਦੇ। ਔਰ ਯਸ਼ ਪੰਜਾਬੀ ਤੇ ਵੀ ਜਿਹੜੀ ਮੇਰੀ ਇੰਟਰਵਿਊ ਕਰਾਈ ਸੀ ਨਾ, ਉਹਨਾਂ ਨੂੰ ਕਹਿ ਕੇ ਮੈਂ ਆਪਣੇ ਪੈਨੀ ਨਾਲ ਤੁਹਾਡੇ ਨਾਲ ਗੱਲ ਕਰਕੇ ਤੇ ਮੈਨੂੰ ਬੜਾ ਪੁੱਛ ਕੀਤਾ ਤੂੰ ਲੇਜੀ ਬੜੀ ਹੈ ਕੁੜੀਏ ਤੂੰ ਤੂੰ ਜਾ ਤੂੰ ਕਿਉਂ ਨੀ ਉਹ ਤੈਨੂੰ ਕਾਲ ਨੀ ਕਰਦੇ। ਮੈਂ ਉਹਨਾਂ ਨੂੰ ਕਹਾਂ ਕਿਉਂ ਨੀ ਕੀਤੀ, ਮੈਂ ਨਹੀਂ ਜੀ ਕਰ ਰਹੇ ਹਾਂ, ਮੈਂ ਬਣਾ ਰਹੀ ਹਾਂ ਡਾਕਟਰ ਭਾਜੀ ਬਣਾ ਰਹੀ ਹਾਂ। ਔਰ ਦੇਖੋ ਤੁਸੀਂ ਸੁਨੀਤਾ ਜੀ ਇਹੋ ਜਿਹੇ ਇਨਸਾਨਾਂ ਨੂੰ ਤੁਸੀਂ ਭੁੱਲ ਸਕਦੇ ਹੋ ਕਿਤੇ? ਕਿੰਨਾ ਫਿਕਰ ਸੀ ਉਹਨਾਂ ਨੂੰ, ਕਿੰਨਾ ਉਹ ਆਲੇ ਦੁਆਲੇ ਨੂੰ ਆਪਣੇ ਵਿੱਚ ਸਮਾ ਕੇ ਰੱਖ ਤੁਰਦੇ ਸੀ। ਮਤਲਬ ਉਹਨਾਂ ਦੀ ਸ਼ਖਸੀਅਤ ਤੇ ਇੰਨੀ ਰੂਹਾਨੀਅਤ ਸੀ ਉਹਨਾਂ ਦੇ ਚਿਹਰੇ ਤੇ, ਉਹਨਾਂ ਦੇ ਚਲਨ ਤੇ, ਕਿ ਤੁਸੀਂ ਕੋਈ ਵੀ ਬੰਦਾ ਇਹ ਮਹਿਸੂਸ ਕਰਦਾ ਸੀ ਕਿ ਇਹ ਮੈਂ ਮੇਰੇ ਪਰਿਵਾਰ ਦਾ ਮੈਂਬਰ ਆ। ਬਿਲਕੁਲ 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 ਸਹੀ ਗੱਲ ਕਹੀ। ਥੈਂਕ ਯੂ ਜੀ, ਥੈਂਕ ਯੂ ਸੋ ਮਚ ਦਵਿੰਦਰ ਜੀ। ਤੁਸੀਂ ਜੋ ਇਹ ਆਪਣੇ ਕਵਿਤਾ ਦੇ ਸ਼ਬਦ ਪ੍ਰੋਫੈਸਰ ਸਾਹਿਬ ਦੀ ਯਾਦ ਦੇ ਵਿੱਚ ਸਾਡੇ ਲਈ ਲਿਖ ਕੇ ਸਾਂਝੇ ਕੀਤੇ, ਬਹੁਤ ਹੀ ਉਹ ਇੱਕ ਮੈਂ ਕਹਾਂਗੀ ਬਿਊਟੀਫੁਲ ਤੌਰ 'ਤੇ ਇਸ ਟ੍ਰਿਬਿਊਟ ਨੂੰ ਹੋਰ ਸੁਨਹਿਰਾ ਬਣਾ ਰਿਹਾ। ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕ ਰਿਹਾ। ਇਸੇ ਤਰ੍ਹਾਂ ਪ੍ਰੋਫੈਸਰ ਨਿਰੰਜਨ ਸਿੰਘ ਢੇਸੀ ਸਾਹਿਬ ਦੀ ਯਾਦ ਦੇ ਵਿੱਚ ਟ੍ਰਿਬਿਊਟ ਪ੍ਰੋਗਰਾਮ ਜਾਰੀ ਰਹੇਗਾ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਇੱਕ ਵਾਰੀ ਫਿਰ ਹਾਜ਼ਰ ਹੈ ਪ੍ਰੋਫੈਸਰ ਨਿਰੰਜਨ ਸਿੰਘ ਢੇਸੀ ਦੀ ਯਾਦ ਦੇ ਵਿੱਚ ਟ੍ਰਿਬਿਊਟ ਪ੍ਰੋਗਰਾਮ ਕਰ ਰਹੇ ਹਾਂ। ਤੁਹਾਡੇ ਸਾਰਿਆਂ ਦੇ ਕੁਛ ਲਫ਼ਜ਼ ਉਹਨਾਂ ਦੇ ਬਾਰੇ ਸਾਂਝੇ ਕਰ ਰਹੇ ਹਾਂ। ਸਾਡੇ ਸਾਰਿਆਂ ਨੂੰ ਇੱਕ ਅਫਸੋਸ, ਇੱਕ ਇੰਨਾ ਵੱਡਾ ਲੋਸ ਮਹਿਸੂਸ ਹੋ ਰਿਹਾ, ਬਟ ਇੱਕ ਦੂਜੇ ਦਾ ਹੌਸਲਾ ਬੁਲੰਦ ਕਰਨ ਲਈ ਇਹ ਪ੍ਰੋਗਰਾਮ ਆਪਾਂ ਅੱਜ ਰੱਖ ਰਹੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਆਉਣੇ ਰਹੋ। ਹੈਲੋ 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 ਨਿਰੰਜਨ ਸਿੰਘ ਢੇਸੀ ਸਾਹਿਬ ਦੇ ਬਾਰੇ ਮੈਂ ਕੀ ਸ਼ਬਦ ਇਹਨਾਂ ਵਾਸਤੇ ਮੈਂ ਵਰਤੋਂ ਚ ਲਿਆਵਾਂ। ਇਹਨਾਂ ਦੀ ਮੈਂ ਇਹਨਾਂ ਨੂੰ ਮਿਲਿਆ ਸੀ ਸਿਰਫ ਸ਼ਾਇਦ 2 ਵਾਰੀ ਜਾਂ 3 ਵਾਰੀ ਸਾਡੀ ਮੁਲਾਕਾਤ ਆਪਸ ਵਿੱਚ ਹੋਈ ਸੀ। 3 ਸਾਲ ਪਹਿਲਾਂ ਭੈਣ ਜੀ ਸੁਰਿੰਦਰ ਕੌਰ ਭੁੱਕੇ ਵਾਲਿਆਂ ਦੀ ਬੁੱਕ ਨਿਊ ਜਰਸੀ 'ਚ ਰਿਲੀਜ਼ ਹੋਣੀ ਸੀ, ਉਦੋਂ ਇਹ ਆਏ ਸੀ, ਉੱਥੇ ਮੁਲਾਕਾਤ ਹੋਈ ਸੀ ਜੀ। ਉਸ ਤੋਂ ਬਾਅਦ ਫਿਰ ਇਹ ਸਾਡੇ ਮੈਰੀਲੈਂਡ 'ਚ ਆਏ ਸੀ ਅਤੇ ਇੱਥੇ ਇਹਨਾਂ ਨਾਲ ਮੁਲਾਕਾਤ ਹੋਈ। ਇਹਨਾਂ ਦੀ ਜਿਹੜੀ ਦਿਵ ਦ੍ਰਿਸ਼ਟੀ ਜਾਂ ਇਹਨਾਂ ਦਾ ਜਿਹੜਾ ਗਿਆਨ ਸੀ ਉਹ ਕਿਸੇ ਵੀ ਕਹਿ ਲਓ ਜਿਹੜਾ ਸੋਸ਼ਲ ਸਬਜੈਕਟ ਆ ਕੋਈ, ਉਹ ਬਾਕਮਾਲ ਸੀ। ਇਹਨਾਂ ਵਿੱਚੋਂ ਇਹਨਾਂ ਦੀ ਸਾਦਗੀ, ਇਹਨਾਂ ਵਿੱਚ ਦਾ ਦਰਵੇਸ਼ਪੁਣਾ, ਫਕੀਰੀ, ਇੱਕ ਫੱਕਰਪੁਣਾ ਜਿਹੜਾ ਸੀ ਉਹਦੇ ਨਾਲ ਨਾਲ ਜਿਹੜੀ ਇਹਨਾਂ ਵਿੱਚ ਦਾਰਸ਼ਨਿਕਤਾ ਸੀ, ਜਿਹੜੀ ਇੱਕ ਸੂਖਮ ਸੂਝ ਸੀ ਹਰ ਔਖੇ ਮਸਲੇ ਦਾ ਬੜੇ ਸੌਖੇ ਤਰੀਕੇ ਨਾਲ ਹੱਲ ਕਰ ਦੇਣਾ, ਇਹ ਇਹਨਾਂ ਦੀ ਪਰਸਨੈਲਿਟੀ ਦਾ ਇੱਕ ਖਾਸ ਮੈਂ ਗੁਣ ਦੇਖਿਆ ਸਿਰਫ 2 ਮੁਲਾਕਾਤਾਂ ਦੇ ਵਿੱਚ। ਇਹਨਾਂ ਦੀ ਪਰਸਨੈਲਿਟੀ ਤੋਂ ਮੈਨੂੰ 17ਵੀਂ 18ਵੀਂ ਸਦੀ ਦੇ ਜਿਹੜੇ ਸਿੰਘ ਸੀ, ਜਿਹੜੇ ਅਸਲ ਸਿੰਘ ਪੰਜਾਬੀ ਸੀ, ਮੈਨੂੰ ਉਹਨਾਂ ਦੀ ਝਲਕ ਜਿਹੜੀ ਆ ਉਹ ਵੇਖਣ ਨੂੰ ਮਿਲੀ। ਬਿਲਕੁਲ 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 ਸਰ, ਔਰ ਜੀ ਜੀ ਜਿਹੜੀ ਕਮਾਲ ਦੀ ਗੱਲ ਉਹ ਇਹ ਸੀ ਕਿ ਇਹ ਨਵੀਂ ਜਨਰੇਸ਼ਨ ਜਿਹੜੀ ਸੀ ਇਹਨਾਂ ਨੂੰ ਪਤਾ ਸੀ ਭਈ ਇਹ ਇੱਥੇ ਤੇ ਸਦਾ ਹੀ ਕਿਸੇ ਨੇ ਨਹੀਂ ਬਹਿ ਰਹਿਣਾ, ਤੇ ਗਿਆਨ ਜਿੰਨਾ ਵੀ ਆ ਇਹਨੂੰ
ਜਿੰਨਾ ਹੋਵੇ ਤਿੰਨ ਓਨਾ ਵੰਡੋ ਔਰ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਉਤਸ਼ਾਹ ਦਿਓ, ਉਹਨਾਂ ਨੂੰ ਹੌਸਲਾ ਦਿਓ ਕਿ ਤੁਸੀਂ ਚੰਗਾ ਪੜ੍ਹੋ ਤੇ ਚੰਗਾ ਵਿਚਾਰ ਕੇ ਉਹਨੂੰ ਲਿਖੋ। ਜੀ ਬਿਲਕੁਲ ਬਿਲਕੁਲ ਇੰਗਰਾਇਆ ਜੀ, ਥੈਂਕ ਯੂ ਸੋ ਮਚ, ਤੁਹਾਡੀ ਇੰਨੇ ਵਧੀਆ ਤੁਸੀਂ ਇਹ ਲਵ ਸਾਡੇ ਨਾਲ ਵਰਤੇ, ਬਿਕੋਜ਼ ਇਸ ਚੀਜ਼ ਦੇ ਵਿੱਚ ਮੈਂ ਵੀ ਕਹਾਂਗੀ ਕਿ ਮੈਂ ਆਪਣੇ ਆਪ ਨੂੰ ਉਹਦੇ ਵਿੱਚ ਸ਼ਾਮਿਲ ਰੱਖਦੀ ਹਾਂ ਇੱਕ ਯੰਗਰ ਜਨਰੇਸ਼ਨ ਦੇ ਮੈਂਬਰ ਹੋਣ ਦੇ ਨਾਤੇ। ਮੈਂ ਉਹਨਾਂ ਤੋਂ ਲਗਾਤਾਰ ਸਿੱਖਿਆ ਲੈਂਦੀ ਸੀ, ਗਾਈਡੈਂਸ ਲੈਂਦੀ ਸੀ ਕਿ ਮੈਨੂੰ ਗਾਈਡ ਕਰੋ ਕਿਸ ਤਰ੍ਹਾਂ ਇਸ ਸਬਜੈਕਟ ਨੂੰ ਉਸ ਸਬਜੈਕਟ ਨੂੰ ਅਪਰੋਚ ਕਰਨਾ ਹੈ। ਐਨੀਵੇਜ਼, ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਨਿਊ ਜਰਸੀ ਤੋਂ ਬੋਲ ਰਿਹਾ। ਸਤਿ ਸ਼੍ਰੀ ਅਕਾਲ ਜੀ, ਮੈਂ ਐਕਚੁਲੀ ਇਹ ਉਹ ਮੇਰੇ ਦੋਸਤ ਵੀ ਸਨ ਤੇ ਸਾਡੇ ਮੇਰੇ ਸਾਥੀ ਸਨ ਜਵਾਨੀ ਤੋਂ ਲੱਗ ਕੇ ਬੁਢਾਪੇ ਤੱਕ, ਵਿਦਿਆਰਥੀ ਲਾਈਫ ਤੋਂ ਲੱਗ ਕੇ ਅੱਜ ਉਹਨਾਂ ਦੀ ਸਾਹਿਤਕ ਜ਼ਿੰਦਗੀ ਤੱਕ। ਮੈਂ ਉਹਨਾਂ ਦੇ ਜੇ ਮੈਂ ਬੈਕਗਰਾਉਂਡ ਨੂੰ ਨਾ ਕੋਈ ਗੱਲ ਕਰਾਂ ਤੇ ਫਿਰ ਉਹਨਾਂ ਅਸਲ ਵਿੱਚ ਉਹਨਾਂ ਬਾਰੇ ਦੱਸਿਆ ਨਹੀਂ, ਉਹਨਾਂ ਦੀ ਸ਼ਖਸੀਅਤ ਨੂੰ ਦੱਸਿਆ ਨਹੀਂ ਜਾ ਸਕਦਾ। ਜਿੱਥੋਂ ਤੱਕ ਇਹ ਆ ਵੀ ਉਹ ਮੇਰੇ ਤੋਂ ਲੱਗ ਕੇ ਮੇਰਾ 10 ਸਾਲ ਦਾ ਪੋਤਾ, ਉਹਦੇ ਵੀ ਦੋਸਤ ਸੀ ਉੱਥੇ, ਉਹ ਮੇਰੇ ਸਾਥੀ ਉਸ ਸਮੇਂ ਸੀ ਜਦੋਂ ਪੰਜਾਬ ਦੇ ਵਿੱਚ ਜਿਹੜੀ ਸਾਡੀ ਵਿਦਿਆਰਥੀ ਲਹਿਰ ਸੀ ਉਹ ਸਕੈਟਰਡ ਹੋ ਚੁੱਕੀ ਸੀ, ਕਿਉਂਕਿ ਪੁਲਿਸ ਦਾ ਦਮਨ ਬੜਾ ਜ਼ਿਆਦਾ ਸੀ, ਚੁਣ ਚੁਣ ਕੇ ਵਿਦਿਆਰਥੀ ਲੀਡਰ ਜਿਹੜੇ ਸੀ ਉਹ ਮਾਰ ਦਿੱਤੇ ਗਏ ਸਨ ਜਾਂ ਮਾਰੇ ਜਾ ਰਹੇ ਸਨ। ਉਸ ਵੇਲੇ ਦਾ ਵਿਦਿਆਰਥੀ ਲੀਡਰ ਦਰਸ਼ਨ ਸਿੰਘ ਬਾਗੀ ਉਹ ਪੁਲਿਸ ਦੀ ਹਿਰਾਸਤ ਵਿੱਚ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਉਹਦੇ 'ਤੇ ਸਕਿਉਰਿਟੀ ਐਕਟ ਲਾ ਕੇ ਉਹਨੂੰ ਜੇਲ੍ਹ 'ਚ ਬੰਦ ਕਰਤਾ ਗਿਆ ਸੀ ਅਤੇ ਵਿਦਿਆਰਥੀ ਲਹਿਰ ਵਿਦਿਆਰਥੀ ਆਗੂ ਤੋਂ ਵਗੈਰਾ ਹੋ ਚੁੱਕੀ ਸੀ ਉਸ ਸਮੇਂ। ਅਸੀਂ ਮੈਂ ਇਹ 'ਚ ਦੱਸੋ ਰਹਿ ਨਹੀਂ ਸਕਦਾ ਕਿ 8-7 ਸਾਥੀ ਅਸੀਂ ਅੰਡਰਗਰਾਊਂਡ ਨਾਭਾ ਰੁਪਿੰਦਰ ਕਾਲਜ ਵਿੱਚ ਇਕੱਠੇ ਹੋਏ ਅਤੇ ਅਸੀਂ ਫੈਸਲਾ ਕੀਤਾ ਦੁਬਾਰਾ ਇਸ ਲਹਿਰ ਨੂੰ ਜਥੇਬੰਦ ਕਰਨ ਲਈ। ਉਸ ਤੋਂ ਅਗਲੀ ਮੀਟਿੰਗ ਹੋਈ ਜਿਹਦੇ ਵਿੱਚ ਅਸੀਂ ਜੋ ਸਾਡਾ ਕਰ ਸਕੇ ਅਸੀਂ ਕੀਤਾ, 5-7 ਆਦਮੀ ਹੋਏ ਅਤੇ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਸਾਨੂੰ ਢੇਸੀ ਸਾਹਿਬ ਨੂੰ ਆਪਣਾ ਆਗੂ ਬਣਾ ਲੈਣਾ ਚਾਹੀਦਾ। ਔਰ ਮਨਜਨ ਸਿੰਘ ਢੇਸੀ ਉਸ ਵੇਲੇ ਖਾਲਸਾ ਕਾਲਜ ਪੜ੍ਹਦੇ ਸਨ ਅਤੇ ਜੇ ਮੈਂ ਕਹਾਂ ਕਿ ਕਿਹੋ ਇਹ ਸਾਂ ਜਿਹਨਾਂ ਉਸ ਵੇਲੇ 40 ਕੇਸਾਂ ਦੇ ਸਬੂਤ ਸਨ ਅਤੇ ਜਾਂ ਮੈਂ ਸਾਂ, ਇਹਨਾਂ ਨੂੰ ਅਸੀਂ ਆਪਣਾ ਪ੍ਰੈਜੀਡੈਂਟ ਉਸ ਸਮੇਂ ਬਣਾਇਆ ਜਦੋਂ ਪੰਜਾਬ ਦੇ ਵਿੱਚ ਵਿਦਿਆਰਥੀ ਲਹਿਰ ਜਿਹੜੀ ਸੀ ਉਹ ਆਗੂ ਤੋਂ ਬਿਨਾਂ ਸੀ ਅਤੇ ਇਹ ਸਾਡੇ ਆਗੂ ਬਣੇ। ਸੋ ਉਸ ਸਮੇਂ ਕੋਈ ਸਟੂਡੈਂਟ ਦਾ ਲੀਡਰ ਬਣਨਾ ਕੋਈ ਸੌਖਾ ਨਹੀਂ ਸੀ, ਮੌਤ ਦੀ ਮੌਤ ਮੰਨਣ ਵਾਲੀ ਗੱਲ ਸੀ ਔਰ ਇਹਨਾਂ ਨੇ ਉਹ ਕਬੂਲ ਕੀਤਾ ਲੀਡਰਸ਼ਿਪ ਸਾਡੀ ਅਤੇ ਅੱਜ ਦੀ ਮੌਜੂਦਾ ਲਹਿਰ ਜਿਹੜੀ ਆ ਉਹਨੇ ਕਈ ਨੌਜਵਾਨ ਲੀਡਰ ਪੈਦਾ ਕੀਤੇ ਜਿਹੜੇ ਅੱਜ ਹੈਗੇ ਆ। ਬਿਲਕੁਲ, ਸੋ ਉਹਨਾਂ ਦੀ ਦੇਣ ਸਮੁੱਚੀ ਵਿਦਿਆਰਥੀ ਲਹਿਰ ਨੂੰ ਅਸੀਂ ਹਮੇਸ਼ਾ ਦਿੰਦੇ ਰਹਾਂਗੇ। ਉੱਥੋਂ ਤੱਕ ਉਹਨਾਂ ਦਾ ਹੁਣ ਤੁਸੀਂ ਸਾਰੇ ਜਾਣਦੇ ਜੋ ਸਾਹਿਤਕ ਤੌਰ ਤੇ ਕਿੰਨੇ ਕਿੰਨੇ ਵੱਡੇ ਉਹ ਗਿਆਨੀ ਨੇ, ਕਿੰਨਾ ਵੱਡਾ ਉਹਨਾਂ ਦਾ ਪ੍ਰਸਾਰ ਆ ਤੇ ਕਿੰਨੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ। ਅੱਜ ਬਹੁਤ ਵੱਡਾ ਘਾਟਾ ਜਿੱਥੇ ਜਸ ਪੰਜਾਬੀ ਨੂੰ ਪਿਆ ਉੱਥੇ ਪੰਜਾਬੀਅਤ ਨੂੰ ਪਿਆ, ਉੱਥੇ ਉਹਦੇ ਸੱਜਣਾ ਮਿੱਤਰਾਂ ਨੂੰ ਦੋਸਤਾਂ ਨੂੰ ਉਹਨਾਂ ਉਹਨਾਂ ਤੋਂ ਵਗੈਰਾ ਹੋ ਗਏ ਆ। ਪਰ ਜਿਹੜੀਆਂ ਉਹਨਾਂ ਦੀਆਂ ਲਿਖਤਾਂ ਤੇ ਜੋ ਉਹਨਾਂ ਦੇ ਵਿਚਾਰ ਸੀ ਅਗਰ ਅਸੀਂ ਉਹਨਾਂ ਨੂੰ ਫੋਲੋ ਕਰਦੇ ਹਾਂ, ਉਹਨਾਂ ਦੀ ਦ੍ਰਿੜਤਾ ਜਿੱਦਾਂ ਉਹਨਾਂ ਵਿਦਿਆਰਥੀ ਲਹਿਰ ਵਿੱਚ ਸਾਡੀ ਅਗਵਾਈ ਕੀਤੀ ਤੇ ਜੇ ਮੈਂ ਕਹਿ ਦੇਵਾਂ ਕਿ ਹੁਣ ਤੱਕ ਉਹ ਮੈਨੂੰ ਹਮੇਸ਼ਾ ਸ਼ੇਅਰ ਕਰਦੇ ਰਹੇ ਆ। 2 ਮਹੀਨੇ ਪਹਿਲਾਂ ਜਦੋਂ ਉਹ ਬੋਲ ਨਹੀਂ ਸਕਦੇ ਸੀ ਮੈਨੂੰ ਉਹਨਾਂ ਵੀਡੀਓ ਕਾਲ ਕੀਤੀ ਤੇ ਵੀਡੀਓ ਕਾਲ ਕਰਕੇ ਕਿਉਂਕਿ ਅਸੀਂ ਪਹਿਲਾਂ ਕਿਸਾਨ ਸੰਘਰਸ਼ ਬਾਰੇ ਡਿਸਕਸ ਕਰਦੇ ਰਹਿੰਦੇ ਸਾਂ ਤੇ ਮੈਂ ਆਖਿਆ 10-11 ਵਜੇ ਉਹਨਾਂ ਦੀ ਕਾਲ ਆਈ ਹੈ ਕੀ ਗੱਲ ਸੁੱਕ ਹੋਵੇ ਤੇ ਇਹਨਾਂ ਕਾਲ ਕੀਤੀ ਤੇ ਆਪਣੀ ਬਾਂਹ ਜਿੱਦਾਂ ਇਨਕਲਾਬ ਜ਼ਿੰਦਾਬਾਦ 2 ਵਾਰੀ ਆਪਣੀ ਬਾਂਹ ਨੂੰ ਉੱਚਾ ਕਰਕੇ ਤੇ ਉਹਦਾ ਫਿਰ ਜਵਾਬ ਮੈਂ ਵੀ ਦਿੱਤਾ ਤੇ ਸਾਡੀ ਮੇਰੀ ਉਸ ਵੇਲੇ ਅਖੀਰਲੀ ਉਹਨਾਂ ਨੂੰ ਇਹੋ ਸਲਾਮ ਸੀ ਤੇ ਅਸੀਂ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੋ ਹੀ ਆ ਕਿ ਹੱਕਾਂ ਦੇ ਲਈ ਲੜਦੇ ਰਹਿਣਾ, ਬੇਇਨਸਾਫੀ ਦੇ ਖਿਲਾਫ਼ ਲੜਨਾ ਤੇ ਇਹੋ ਹੀ ਇੱਕ ਇਨਸਾਨੀਅਤ ਦਾ ਰਾਹ ਵਾ ਤੇ ਇਨਸਾਨੀਅਤ ਨੂੰ ਕਾਇਮ ਰੱਖਣ ਲਈ ਜਿੰਨੀ ਮਰਜ਼ੀ ਵੱਡੀ ਕੁਰਬਾਨੀ ਦੇਣੀ ਪਵੇ ਦੇਵਾਂਗੇ, ਦਿੱਤੀ ਆ ਤੇ ਇਹਨੂੰ ਕੰਟੀਨਿਊ ਕਰਾਂਗੇ। ਥੈਂਕ ਯੂ ਸੋ ਮੱਚ ਤੁਹਾਡੀ ਤੁਸੀਂ ਇੰਨੀ ਵਧੀਆ ਯਾਦਾਂ ਇਹਨਾਂ ਦੇ ਬਾਰੇ, ਇਹਨਾਂ ਦੇ ਜੋ ਕੰਟਰੀਬਿਊਸ਼ਨ ਸੀਗੀ ਖਾਸ ਕਰਕੇ ਪੰਜਾਬ ਅਤੇ ਪੰਜਾਬ ਦੀ ਯੂਥ ਲਈ ਉਸ ਟਾਈਮ ਜਦੋਂ ਪੰਜਾਬ ਦੇ ਵਿੱਚ ਯੂਥ
ਦਾ ਨਾਮੋ ਨਿਸ਼ਾਨ ਨਹੀਂ ਸੀਗਾ। ਕੁਛ ਹੋਰ ਕਾਲਰ ਸਾਡੇ ਨਾਲ ਜੁੜੇ ਹਨ, ਸੁਣ ਲੈਂਦੇ ਹਾਂ ਉਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਦੱਸੋ ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਬੇਟਾ, ਮੈਂ ਸਰਜੀਤ ਕੌਰ ਬੋਲਦੀ ਹਾਂ। ਜਿਹੜਾ ਪ੍ਰੋਫੈਸਰ ਦਿੱਤੀ ਸੀ ਇਹ ਮੈਨੂੰ ਬੇਟਾ ਐਂ ਯਾਦ ਆ ਗਿਆ ਜੀ, ਮੇਰੇ ਬਾਪੂ ਜੀ ਤੇ ਬਸ ਖੜੇ ਮੇਰੇ ਕੋਲ। ਹਾਂਜੀ ਹਸ਼ਮਤਾ ਬੇਟਾ, ਹਾਂਜੀ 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 ਹਾਂਜੀ, ਇਹਨਾਂ ਦੇ ਵਿਚਾਰ, ਇਹਨਾਂ ਦੇ ਜਦੋਂ ਵੀ ਕੋਈ ਹੁਣ ਜਾਂਦੇ ਸੀ ਸਾਰਿਆਂ ਨੂੰ ਸਮਝਾਉਂਦੇ ਸੀ, ਗੱਲਾਂ ਕਰਦੇ ਸੀ, ਹੁਣ ਦੇ ਭਾਸ਼ਣ ਦਿੰਦੇ ਹੈ ਤੇ ਬੇਟਾ ਮੈਨੂੰ ਐਂ ਲੱਗਦਾ ਜੇ ਮੇਰੇ ਬਾਪੂ ਜੀ ਬਸ। ਤੇ ਹੋਰ ਤਾਂ ਮੈਂ ਬੇਟਾ ਕੁਛ ਕਹਿਣਾ ਨਹੀਂ ਚਾਹੁੰਦੀ, ਬਸ ਇਹਨਾਂ ਨੂੰ ਪਰਮਾਤਮਾ ਇਹਨਾਂ ਦੇ ਪਰਿਵਾਰ ਨੂੰ ਪਾਣਾ ਉਹਨਾਂ ਦਾ ਬਲ ਬਖਸ਼ੇ ਤੇ ਪਰਮਾਤਮਾ ਨੂੰ ਚੜ੍ਹਦੀਆਂ ਗੱਲ ਇਹ ਸਦਾ ਰਹੀ ਜਿਉਂਦੇ ਰਹਿਣਗੇ। ਤੇ ਬੇਟਾ ਬਸ ਉਹੀ ਕਹੂੰਗੀ ਮੈਂ। ਸਤਿ ਸ਼੍ਰੀ ਅਕਾਲ ਅਸ਼ਮਤਾ, ਤੂੰ ਵੀ ਨਿੱਕੀ ਜੀ ਬੇਟੀ ਹੈ ਸਾਡੀ, ਨਿੱਕੀ ਨੇ ਇਹਨਾਂ ਦੇ ਨਾਲ ਜੁੜੀ ਸਾਰਿਆਂ ਨੂੰ ਦਿਖਾਉਣੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਜੀ, ਥੈਂਕ ਯੂ ਸੁਰਜੀਤ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਪਰਮਾਤਮਾ ਨੂੰ ਆਪਦੇ ਚਰਨਾਂ ਚ ਨਿਵਾਸ ਬਖਸ਼ੇ ਤੇ ਪਾਣਾ ਮਨਨ ਦਾ ਬਖਸ਼ੇ ਪਰਿਵਾਰ ਨੂੰ। ਪਿਛਲੇ 2 ਸਾਲਾਂ ਤੋਂ ਅਸੀਂ ਇੱਕ ਦੂਜੇ ਨਾਲ ਬਹੁਤ ਮਿਲਦੇ ਸੀ, ਤਕਰੀਬਨ ਹਰ ਹਫ਼ਤੇ ਹੀ ਕਾਲ ਕਰਿਆ ਕਰਦੇ ਸੀ। ਮੈਂ ਇੰਡੀਨੈਪਲਿਸ ਇੱਕ ਵਿਆਹ 'ਤੇ ਗਿਆ ਅਤੇ ਉੱਥੇ ਵੀ ਬੜੇ ਪ੍ਰੇਮ ਨਾਲ ਮਿਲੇ ਸਨ, ਬੜੀ ਅੱਛੀ ਪਰਸਨੈਲਿਟੀ ਸੀ ਔਰ ਮੈਨੂੰ ਕਾਫੀ ਉਹਨਾਂ ਦਾ ਇਸ ਗੱਲ ਦਾ ਅਫਸੋਸ ਹੋਇਆ। ਔਰ ਲਾਸਟ ਟਾਈਮ 'ਤੇ ਜਦੋਂ ਮੈਂ ਕਾਲ ਕੀਤੀ ਤਾਂ ਉਹਨਾਂ ਦੀ ਸਿਸਟਰ ਕਹਿੰਦੀ ਵੀ ਉਹ ਬੋਲ ਨਹੀਂ ਸਕਦੇ, ਪਰ ਮੇਰੇ ਨਾਲ ਉਹਨਾਂ ਲਿਖ ਕੇ ਫਿਰ ਗੱਲਬਾਤ ਕੀਤੀ, ਉਹ ਲਿਖ ਕੇ ਦਿੰਦੇ ਸਨ, ਉਹਨਾਂ ਦੇ ਸਿਸਟਰ ਮੈਨੂੰ ਮੈਸੇਜ ਦਿੰਦੇ ਸਨ। ਸੋ ਬੜੀ ਅੱਛੀ ਸਖੀਅਤ ਸਨ ਔਰ ਬਹੁਤ ਵਿਦਵਾਨ ਸਨ। ਇੰਨਾ ਹੀ ਕਹਿਣਾ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮੱਚ। ਇਹ ਜੋ ਉਹਨਾਂ ਦੀ ਲਿਖਾਈ ਦੀ ਲਿਖ ਕੇ ਗੱਲ ਕਰਨ ਦੀ ਯਾਦ ਹੈ, ਉਹਦੇ ਵਿੱਚ ਮੈਨੂੰ ਵੀ ਉਹਨਾਂ ਨੇ ਇੱਦਾਂ ਪਿਛਲੇ ਕੁਛ ਅਖੀਰ ਦੇ ਮਹੀਨਿਆਂ ਦੇ ਵਿੱਚ ਇੱਦਾਂ ਮੈਨੂੰ ਗਾਈਡੈਂਸ ਦਿੱਤੀ। ਮੈਂ ਕਾਫੀ ਵਾਰ ਉਹਨਾਂ ਨੂੰ ਫੋਨ ਕਰਨਾ ਜਾਂ ਉਹਨਾਂ ਦੀ ਬੇਟੀ ਜੀ ਜੋਤੀ ਜੀ ਨਾਲ ਪੁੱਛਣਾ ਕਿ ਪ੍ਰੋਫੈਸਰ ਸਾਹਿਬ ਨਾਲ ਮੈਨੂੰ ਥੋੜ੍ਹੀ ਜਿਹੀ ਹੈਲਪ ਚਾਹੀਦੀ ਹੈ ਇਹ ਟੋਪਿਕ 'ਤੇ ਉਸ ਟੋਪਿਕ 'ਤੇ, ਅਤੇ ਉਹਨਾਂ ਨੇ ਲਿਖ ਕੇ ਫਿਰ ਮੈਨੂੰ ਦੱਸਣਾ ਕਿ ਬੇਟਾ ਇਹਨੂੰ ਇੱਦਾਂ ਕਰ ਜਾਂ ਇਸ ਗੈਸਟ ਨੂੰ ਲੈ ਜਾਂ ਇਸ ਯੂ ਨੋ ਐਂਗਲ ਨੂੰ ਚੁੱਕ। ਸੋ ਪ੍ਰੋਫੈਸਰ ਸਾਹਿਬ ਦੇ ਬਾਰੇ ਜਿੰਨਾ ਮੈਂ ਕਹਿ ਸਕਦੀ ਹਾਂ ਉਹ ਬਿਲਕੁਲ ਕਮ ਹੈ, ਜਿੰਨਾ ਤੁਸੀਂ ਸ਼ੇਅਰ ਕਰ ਰਹੇ ਹੋ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਦਿਲੋਂ ਕਿੰਨਾ ਵੱਡਾ, ਕਿੰਨਾ ਡੂੰਘਾ ਲੌਸ ਮਹਿਸੂਸ ਹੋ ਰਿਹਾ ਸਾਨੂੰ ਸਾਰਿਆਂ ਨੂੰ। ਬਟ ਜਿਸ ਤਰ੍ਹਾਂ ਕਾਲਰਸ ਕਹਿ ਰਹੇ ਆ, ਜਿਸ ਤਰ੍ਹਾਂ ਜਗਰੂਪ ਜੀ ਉਹਨਾਂ ਦੇ ਬੇਟੇ ਨੇ ਸਾਡੇ ਨਾਲ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਇਹ ਗੱਲ ਸਾਂਝੀ ਕੀਤੀ ਕਿ ਜੋ ਉਹਨਾਂ ਦੀ ਲੈਗਸੀ ਸੀਗੀ ਪ੍ਰੋਫੈਸਰ ਸਾਹਿਬ ਦੀ, ਇੰਨੀ ਵੱਡੀ ਲੈਗਸੀ, ਉਹ ਤਾਂ ਸਦਾ ਹੀ ਕਾਇਮ ਰਹੂਗੀ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਜੀ ਸਤਿ ਸ਼੍ਰੀ ਅਕਾਲ, ਪ੍ਰੋਫੈਸਰ ਟੇਸੀ ਜੀ ਦਾ ਅੱਜ ਖਬਰ ਸੁਣੀ ਜੀ। ਪ੍ਰੋਫੈਸਰ ਟੇਸੀ ਜੀ ਸਾਡੇ ਕੌਮ ਦੇ ਇਸ ਵੇਲੇ ਬੜੇ ਅੱਛੇ ਰਹਿਬਰ ਸਨ, ਇਹਨਾਂ ਦੇ ਬੜੇ ਉੱਚੇ ਖਿਆਲ ਸਨ, ਜੋ ਹਰ ਗੱਲ 'ਚ ਇਹ ਪੂਰੀ ਰਹਿਨਮਾਈ ਕਰਦੇ ਸਨ ਔਰ ਕੋਈ ਭੁਲਾਏ ਨਹੀਂ ਜਾ ਸਕਦੇ। ਔਰ ਇਹ ਇੱਕ ਗਿਆਨ ਦਾ ਸਮੁੰਦਰ ਸੀ ਜਿਹੜਾ ਕਿ ਠਾਠਾ ਮਾਰਦਾ ਰਿਹਾ ਔਰ ਸਾਰਿਆਂ ਨੂੰ ਪੂਰੀ ਤਰ੍ਹਾਂ ਸਿੰਜਦੇ ਰਹੇ। ਔਰ ਹੁਣ ਉਹਨਾਂ ਇੰਨੇ ਥੋੜ੍ਹੇ ਟਾਈਮ 'ਚ ਸਾਰਾ ਕੁਛ ਨਹੀਂ ਕਿਹਾ ਜਾ ਸਕਦਾ। ਮੈਂ ਬੇਨਤੀ ਕਰਾਂਗਾ ਕਿ ਤੁਸੀਂ ਇਹਨਾਂ ਲਈ ਕੋਈ ਹੋਰ ਪ੍ਰੋਗਰਾਮ ਤੁਹਾਨੂੰ ਰੱਖੋਗੇ ਤਾਂ ਕਿ ਸਾਰੇ ਆਪਣਾ ਆਪਣਾ ਖਿਆਲ ਪ੍ਰਗਟ ਕਰ ਸਕਣ। ਮੈਂ ਹਰਬੰਸ ਸਿੰਘ ਜੀ ਗਿਆਸੋ ਬੋਲ ਰਿਹਾ, ਯੂਬਾ ਸਿਟੀ ਕੈਲੀਫੋਰਨੀਆ ਤੋਂ। ਥੈਂਕ ਯੂ ਸੋ ਮੱਚ। ਇਹਨਾਂ ਨੂੰ ਰੈਗੂਲਰ ਬਹੁਤ ਸਾਲਾਂ ਤੋਂ ਸੁਣਦੇ ਮੈਂ ਇਹਨਾਂ ਦੇ ਬਹੁਤ ਵੱਡੇ ਸਮਝੋ ਕਿ ਇਹਨਾਂ ਤੋਂ ਪ੍ਰੇਰਨਾ ਲੈਂਦੇ ਨੇ, ਪ੍ਰਸ਼ੰਸਕ ਸਨ ਅਤੇ ਮੈਂ ਪੰਜਾਬੀ
ਸਾਹਿਤ ਸਭਾ ਦੇ ਇੱਥੇ ਵਾਸਤੇ ਇਹਨਾਂ ਦੀਆਂ ਗੱਲਾਂ ਜਿਹੜੀਆਂ ਹਨ ਕਈ ਵਾਰ ਬਹੁਤ ਹੀ ਵਧੀਆ ਗੱਲਾਂ ਹੁੰਦੀਆਂ ਸਨ ਜਿਹੜੀਆਂ ਸਾਡੀ ਕੌਮ ਲਈ ਬਹੁਤ ਜ਼ਰੂਰੀ ਹੁੰਦੀਆਂ। ਹੁਣ ਵਾਹਿਗੁਰੂ ਮਿਹਰ ਕਰੇ ਇਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਇਹਨਾਂ ਦੇ ਪਰਿਵਾਰ ਨੂੰ ਪਾਣਾ ਮੰਨਣ ਦਾ ਪਲ ਬਖਸ਼ੇ। ਬਿਲਕੁਲ ਬਿਲਕੁਲ, ਥੈਂਕ ਯੂ ਸੋ ਮੱਚ ਸਰ, ਯੂਬਾ ਸਿਟੀ ਤੋਂ ਤੁਸੀਂ ਸਾਡੇ ਨਾਲ ਇੰਨੀ ਵਧੀਆ ਗੱਲ ਸਾਂਝੀ ਕੀਤੀ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਚਰਨਜੀਤ ਸਿੰਘ ਬੋਲਦਾ ਜੀ, ਸੈਲੋ ਜੀ ਤੋਂ। ਸਤਿ ਸ਼੍ਰੀ ਅਕਾਲ ਜੀ, ਦੱਸੋ। ਮੈਂ ਕੇਸੀ ਸਾਹਿਬ ਨਾਲ ਗੱਲ ਕਰਨੀ ਹੈ, ਵੀ ਸਾਹਮਣੇ ਦੇਖ ਕੇ ਮੈਨੂੰ ਬਹੁਤ ਦੁੱਖ ਹੋ ਰਿਹਾ ਵਾ, ਵੀ ਕਿੱਦਾਂ ਸਾਡੇ ਕੋਲ ਹੱਸਦੇ ਵੱਸਦੇ ਇੱਥੇ ਆਉਂਦੇ ਹੁੰਦੇ ਸੀ, ਆਪਣਾ ਚਾਨਣ ਬਣਦੇ ਸੀ, ਲੈਕਚਰ ਕਰਦੇ ਸੀ, ਸਮਝਦੇ ਵੀ ਆਉਂਦੇ ਰਹੇ ਕਿ ਪ੍ਰੀ ਮੌਤ ਪੀਟਰਸ ਅਸੀਂ ਮਿਲਦੇ ਰਹੇ ਹਾਂ। ਇਹਨਾਂ ਨੇ ਮੇਰੀ ਜਿਹੜੀ ਆ ਸਾਂਝ ਪੁਰਾਣੀ ਆ 1990 ਤੋਂ, ਉਦੋਂ ਖਾਲਸਾ ਕਾਲਜ ਜਲੰਧਰ ਸੀ ਇਹ ਪ੍ਰੋਫੈਸਰ, ਅਤੇ ਮੈਂ ਵੀ ਜਲੰਧਰ ਸੀ ਉਦੋਂ, ਮੈਂ ਇੱਕ ਦੋ ਕਹਾਣੀਆਂ ਲਿਖਦਾ ਹੁੰਦਾ ਸੀ, ਅਤੇ ਇਹਨਾਂ ਨੇ ਮੇਰੀ ਕਹਾਣੀ ਪੜ੍ਹੀ ਇੱਕ, ਮੈਂ ਪ੍ਰੋਫੈਸਰਾਂ ਬਾਰੇ ਲਿਖੀ ਸੀ। ਉਦੋਂ ਪ੍ਰੋਫੈਸਰ ਜਿਹੜੇ ਨਾ ਹੜਤਾਲ ਕਰਦੇ ਸੀ ਚੰਡੀਗੜ੍ਹ, ਉਹ ਮਹੀਨਾ ਕੁ ਉਹਨਾਂ ਨੂੰ ਜਿਹੜਾ ਲਾੜੀ ਲੱਤੇ ਲਾ ਕੇ ਵਾਪਸ ਮੋੜ ਦਿੰਦੇ ਸੀ ਕਿੱਦਾਂ ਪਾਣੀ ਦੀਆਂ ਚੋਟਾਂ ਮਾਰ ਕੇ, ਅਤੇ ਫਿਰ ਮੈਂ ਕਹਾਣੀ ਲਿਖੀ ਸਾਡੇ ਅੱਠ ਇੱਥੇ ਲੱਖ, ਉਦੋਂ ਫਿਰ ਬੜੇ ਖੁਸ਼ ਹੋਏ ਸੀ, ਮੈਨੂੰ ਬੜੀ ਸਾਹ ਦਿੱਤੀ। ਹੁਣ ਇੱਥੇ ਆਣ ਕੇ ਮਿਲਦੇ ਰਹੇ ਇੱਥੇ, ਮੇਰੀ ਵਾਈਟ ਹਾਊਸ ਸਟੋਰੀ ਮੈਂ ਕਿਤਾਬ ਦਿੱਤੀ ਸੀ ਉਹਨਾਂ ਨੂੰ, ਮੇਰੇ ਬਾਰੇ ਬੜਾ ਤਕੜਾ ਲੈਕਚਰ ਕੀਤਾ ਸੀ, ਅਤੇ ਅੱਜ ਉਹਨਾਂ ਨੂੰ ਮੈਂ ਮਿਸ ਕਰਕੇ ਬਹੁਤ ਮੇਰਾ ਦੁੱਖ ਮਹਿਸੂਸ ਹੋ ਰਿਹਾ ਵਾ, ਅਤੇ ਉਹ ਸ਼ਖਸੀਅਤ ਇਹਨੂੰ ਜਲਦੀ ਜਾਣੀ ਨਹੀਂ ਚਾਹੁੰਦੀ, ਪਰ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਆ, ਅਤੇ ਥੈਂਕ ਯੂ, ਧੰਨਵਾਦ ਜੀ। ਥੈਂਕ ਯੂ ਜੀ, ਥੈਂਕ ਯੂ ਤੁਹਾਡੀ ਕਾਲ ਲਈ, ਸਤਿ ਸ਼੍ਰੀ ਅਕਾਲ। ਸਮਾਂ ਸਾਨੂੰ ਇੱਥੇ ਹੋਰ ਇਜਾਜ਼ਤ ਨਹੀਂ ਦਿੰਦਾ, ਬਟ ਜਿਸ ਤਰ੍ਹਾਂ ਕਾਲਰ ਨੇ ਕਿਹਾ, ਜ਼ਰੂਰ ਪ੍ਰੋਫੈਸਰ ਸਾਹਿਬ 'ਤੇ ਇੱਕ ਸਪੈਸ਼ਲ ਟ੍ਰਿਬਿਊਟ ਪ੍ਰੋਗਰਾਮ ਰੱਖਾਂਗੇ, ਜਿਹਦੇ ਵਿੱਚ ਉਹਨਾਂ ਦੇ ਜੋ ਸਾਡੇ ਨਾਲ ਕੁਛ ਯਾਦਾਂ ਆਪਾਂ ਟੀਵੀ ਦੇ ਵਿੱਚ ਕੈਦ ਕੀਤੀਆਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਅਤੇ ਤੁਸੀਂ ਵੀ ਸਾਨੂੰ ਲਿਖ ਸਕਦੇ ਹੋ ਆਪਣੀ ਯਾਦਾਂ, ਆਪਣੇ ਖਿਆਲ, ਪ੍ਰੋਫੈਸਰ ਸਾਹਿਬ ਬਾਰੇ ਤੁਹਾਡੇ ਕੀ ਐਕਸਪੀਰੀਅੰਸਿਸ ਰਹੇ ਹਨ, ਉਹਨਾਂ ਨੂੰ ਲੈ ਕੇ, ਭਾਵੇਂ ਉਹ ਪਰਸਨਲ ਤੌਰ 'ਤੇ ਹੋਣ, ਇੱਕ ਸਟੂਡੈਂਟ ਤੌਰ 'ਤੇ ਹੋਣ, ਇੱਕ ਮਿੱਤਰ ਦੇ ਤੌਰ 'ਤੇ ਹੋਣ, ਜੋ ਵੀ ਤੁਹਾਡੇ ਐਕਸਪੀਰੀਅੰਸਿਸ ਹਨ ਜ਼ਰੂਰ ਸਾਡੇ ਨਾਲ ਸਾਂਝੇ ਕਰੋ। ਕਾਲਰ ਨੇ ਇੱਕ ਇੰਨੀ ਵਧੀਆ ਗੱਲ ਕਹੀ, ਜੋ ਵੰਸ ਅਗੇਨ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਤੁਹਾਡੇ ਨਾਲ ਵੀ ਸਾਂਝੀ ਕਰ ਰਹੀ ਹਾਂ। ਇਹ ਸਾਡੇ ਲਈ, ਸਾਡੀ ਪੂਰੀ ਟੀਮ ਲਈ ਇੱਕ ਬਹੁਤ ਹੀ ਵੱਡਾ ਲੋਸ ਅੱਜ ਹੋਇਆ, ਬਟ ਪ੍ਰੋਫੈਸਰ ਸਾਹਿਬ ਸੱਚੀ ਦੇ ਗਿਆਨ ਦੇ ਇੱਕ ਸਮੁੰਦਰ ਸੀਗੇ, ਅਤੇ ਮੈਂ ਕਹਾਂਗੀ ਉਹ ਸਮੁੰਦਰ, ਉਹਦੀ ਲਹਿਰ ਅਜੇ ਵੀ ਚੱਲ ਰਹੀ ਹੈ, ਸਾਡੇ ਸਾਰਿਆਂ ਦੀ ਕਸ਼ਤੀ ਉਸ ਸਮੁੰਦਰ ਵਿੱਚ ਪ੍ਰੋਫੈਸਰ ਦੀ ਗਾਈਡੈਂਸ ਕਰਕੇ ਚੱਲ ਰਹੀ ਹੈ। ਸੋ ਉਸ ਚੀਜ਼ ਦਾ ਦੇਣ ਤਾਂ ਆਪਾਂ ਕਦੇ ਨਹੀਂ ਦੇ ਸਕਦੇ, ਮੈਨੂੰ ਪਤਾ ਮੈਂ ਤਾਂ ਕਦੇ ਨਹੀਂ ਦੇ ਸਕਦੀ, ਬਟ ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ, ਅਤੇ ਵਾਹਿਗੁਰੂ ਤੋਂ ਆਸ ਕਰਦੇ ਹਾਂ ਕਿ ਪ੍ਰੋਫੈਸਰ ਸਾਹਿਬ ਅਤੇ ਉਹਨਾਂ ਦੇ ਪਰਿਵਾਰ 'ਤੇ ਜ਼ਰੂਰ ਮਿਹਰ ਕਰੇ। ਕੁਐਸਚਨਸ, ਕਮੈਂਟਸ ਤੁਸੀਂ ਇਸ ਪ੍ਰੋਗਰਾਮ ਬਾਰੇ, ਪ੍ਰੋਫੈਸਰ ਸਾਹਿਬ ਬਾਰੇ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਇਨਫੋ justbroadcasting.com, ashmita@justbroadcasting.com, ਅਤੇ ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।